ਬਿਲਾ ਤਖੀਰ ਤੁਸਾਂ ਦੇ ਸਾਹਮਣੇ ਤਸ਼ਰੀਫ ਲਿਆਉਂਦੇ ਨੇ ਸ਼ੇਰ ਰੱਬਾਨੀ ਮੁਹਤਰਮ ਜਨਾਬ ਕਾਰੀ ਮੁਹੰਮਦ ਹਨੀਫ ਰੱਬਾਨੀ। ਥੋੜ੍ਹਾ ਜਿਹਾ ਯਾਰ ਜਾਗਣ ਦਾ ਸਬੂਤ ਦਿਓ, ਅੱਲਾਹ ਰੱਬੁਲ ਇੱਜ਼ਤ ਤੁਹਾਡੀਆਂ ਜ਼ਿੰਦਗੀਆਂ ਦਰਾਜ਼ ਫਰਮਾਏ। ਨਾਰਾ ਤਕਬੀਰ, ਨਾਰਾ ਤਕਬੀਰ, ਸ਼ਾਨ ਮੁਸਤਫਾ, ਸ਼ਾਨ ਇਬਰਾਹੀਮ ਅਲੈਹਿ ਸਲਾਮ, ਸ਼ਾਨ ਮੱਕਾ ਔਰ ਮਦੀਨਾ। ਨਾਰਾ ਤਕਬੀਰ ਮੌਲਾਨਾ ਕਾਰੀ ਮੁਹੰਮਦ ਹਨੀਫ ਰੱਬਾਨੀ ਸਾਹਿਬ। ਔਰ ਮੋਹਤਰਮ ਭਾਈਓ, ਤਮਾਮ ਆਉਣ ਵਾਲੇ ਮੁਅੱਜ਼ਜ਼ ਮਹਿਮਾਨ ਜਿਹਨਾਂ ਨੂੰ ਹਫ ਸਭ ਨੇ ਬੁਲਾਇਆ, ਮੇਰੀ ਮੁਰਾਦ ਮੋਹਤਰਮ ਜਨਾਬ ਸਾਡੇ ਇਲਾਕੇ ਦੀ ਆਣ, ਸਾਡੇ ਇਲਾਕੇ ਦੀ ਜਾਨ ਮੋਹਤਰਮ ਜਨਾਬ ਮੇਰੇ ਜ਼ੁਕਰ ਨਾਇਣ ਡੋਗਰ ਸਾਹਿਬ, ਔਰ ਮੋਹਤਰਮ ਜਨਾਬ ਲਾਹੌਰ ਤੋਂ ਆਏ ਹੋਏ ਸਾਡੇ ਮੁਅੱਜ਼ਜ਼ ਮਹਿਮਾਨ ਮੁਹੰਮਦ ਜਾਫਰ ਭੱਟੀ ਸਾਹਿਬ, ਔਰ ਸਾਡੇ ਮੋਹਤਰਮ ਮੁਹਸਿਨ ਸਾਥੀ ਹਾਫਿਜ਼ ਮੁਹੰਮਦ ਸ਼ਮਾਊ ਸਾਹਿਬ ਜਿਨ੍ਹਾਂ ਨੇ ਪ੍ਰੋਗਰਾਮ ਕਰਵਾਇਆ, ਔਰ ਮੋਹਤਰਮ ਜਨਾਬ ਮਲਕ ਮੁਹੰਮਦ ਸਲੀਮ ਡੋਗਰ ਸਾਹਿਬ, ਜਨਾਬ ਮਲਕ ਮੋਹਤਰਮ ਜਨਾਬ ਮੁਹੰਮਦ ਅਸ਼ਰਫ ਸਾਹਿਬ ਆਪ ਲਾਹੌਰ, ਔਰ ਉਹਨਾਂ ਦੇ ਨਾਲ ਆਏ ਹੋਏ ਦੀਗਰ ਸਾਥੀ ਹਾਂਜੀ, ਗਜ਼ਲਫਰ ਸਾਹਿਬ ਮੌਲਾਨਾ ਹਾਂਜੀ ਮਲਕ ਗਜ਼ਲਫਰ ਸਾਹਿਬ, ਮੋਹਤਰਮ ਜਨਾਬ ਅਤਾ ਰਹਿਮਾਨ ਆਮਿਰ ਸਾਹਿਬ, ਮੋਹਤਰਮ ਜਨਾਬ ਹਜ਼ਰਤ ਮੌਲਾਨਾ ਕਾਰੀ ਮੁਹੰਮਦ ਹਨੀਫ ਰੱਬਾਨੀ ਸਾਹਿਬ, ਔਰ ਜਿਤਨੇ ਤੁਸੀਂ ਆਇਓ ਤੁਸੀਂ ਸਾਰੇ ਸਾਹਿਬ, ਅੱਲਾਹ ਰੱਬੁਲ ਇੱਜ਼ਤ ਤੁਹਾਡਾ ਬੈਠਣਾ ਕਬੂਲ ਫਰਮਾਏ, ਅੱਲਾਹ ਤੁਹਾਨੂੰ ਸਭ ਨੂੰ ਇੱਜ਼ਤਾਂ ਔਰ ਬਰਕਤਾਂ ਦੇ ਨਾਲ ਨਵਾ ਦੇ। ਬਿਲਾ ਤਖੀਰ ਮੋਹਤਰਮ ਜਨਾਬ ਕਾਰੀ ਮੁਹੰਮਦ ਹਨੀਫ ਰੱਬਾਨੀ ਸਾਹਿਬ, ਉਹਨਾਂ ਨੂੰ ਮੈਂ ਦਾਵਤੇ ਖਿਤਾਬ ਦੇਣਾ ਕਿ ਆਪਣੇ ਅਹਸਨ ਅੰਦਾਜ਼ ਦੇ ਨਾਲ ਤੁਸਾਂ ਦੋਸਤ ਅਹਬਾਬ ਨੂੰ ਕੁਰਾਨ ਹਦੀਸ ਦੀ ਰੋਸ਼ਨੀ ਦੇ ਨਾਲ ਤੁਹਾਡੇ ਦਿਲਾਂ ਨੂੰ ਮਹਿਸੂਸ ਫਰਮਾਉਣ, ਅੱਲਾਹ ਰੱਬੁਲ ਇੱਜ਼ਤ ਸੁਣਾ ਕੇ ਅੱਲਾਹ ਅਮਲ ਦੀ ਤੌਫੀਕ ਅਤਾ ਫਰਮਾਏ, ਔਰ ਅੱਲਾਹ ਅੱਜ ਦਾ ਇਹ ਕਿਰਾਇਆ ਹੋਇਆ ਪ੍ਰੋਗਰਾਮ ਅੱਲਾਹ ਆਪਣੀ ਬਾਰਗਾਹ ਦੇ ਅੰਦਰ ਕਬੂਲ ਔਰ ਮਨਜ਼ੂਰ ਫਰਮਾਏ। ਅਸਲਾਮ ਅਲੈਕੁਮ। Alhamdulillah Allazi Lam yattakhiz walada شريكم في الملك ولم يكن له ولي من الذل وكبر وكبره تكبير صل على محمد وعلى آل محمد وبارك وسلم وصل عليه رَبِّ أَعُوذُ بِكَ مِنْ هَمَزَاتِ الشَّيَاطِينِ وَأَعُوذُ بِكَ رَبِّ أَنْ يَحْزُرُونَ
من الشيطان الرجيم. وإذ يرفع إبراهيم القواعد من البيت وإسماعيل ربنا تقبل منا إنك أنت السميع العليم. واجب الاحترام سامعین محترم، اللہ احکم الحاکمین دی حمد و ثنا دے بعد بے شمار لا تعداد درود و سلام امام الانبیاء امام الحرمین سید الثقلین شفیع المذنبین رحمت للعالمین جناب محمد الرسول اللہ صلی اللہ علیہ وسلم دی ذات گرامی دے صاحبو اور عزیز ساتھیو، باوجود موسم دی شدت اور حدت دے تسی حضرات جس ذوق جس محبت دے نال تشریف لے آئے ہو اور علماء کرام دے بیانات خطابات سماعت فرما رہے ہو، جماعت دے مایا ناز خطیب حضرت مولانا حافظ عطاء الرحمن عامر حفظہ اللہ، مولانا محمد سلیمان اظہر حفظہ اللہ اور دیگر علماء کرام، مولانا احسان ربانی اور دیگر احباب علماء، کتاب و سنت دی روشنی اندر اپنے معافی ضمیر اور خیالات دا اظہار فرما رہے سن، اللہ دے حضور درد دل نا اے دعا فرمانا، اللہ ساڈا سب دا آنا بیٹھنا اپنے دربار اندر مقبول و منظور فرمائے اور ساڈے سارے اندی نجات دا ذریعہ اور سبب بنائے. اور جس مبارک موقع تے اج سانو مل بیٹھن دا اتفاق ہویا کہ ساڈے محترم بھائی بزرگ اللہ یار صاحب رائے سفر حج واسطے تشریف لے جا رہے نے، اور برادرم حافظ محمد شمعون حفظہ اللہ اور انہ دے رفقا احباب جماعت نے اس پروگرام دا انتظام و اہتمام کیتا، اور ساڈی جماعت دی علاقے دی پہچان محترم ملک ذوالقرنین ڈوگر صاحب حفظہ اللہ، سلیم صاحب اور دیگر احباب، اللہ ساڈی سب دی حاضری اپنے دربار اندر مقبول و منظور فرمائے. رب کائنات نے دنیا دے اندر لوگاں کولوں بڑے بڑے نیکی دے کام کروائے نے، اور اگر کسے بندے نو اللہ اے طاقت اور توفیق عطا فرمائے کہ او دے کولوں
दावत दीन का काम लै या कोई भी नेकी का काम ओदे कोलो लै ते ओनू एदे ते फखर नहीं करना चाहिदा। अगर किसी नू अल्लाह ने माल दौलत अता फरमाए ने इस माल और दौलत ते इतराए ना, इस माल और दौलत ते मान ना करे, फखर ना करे, तकब्बर ना करे, बल्कि अपने अल्लाह दा शुक्रिया अदा करे कि रब्बा दौलत मंद ते और भी दुनिया ते बड़े ने ते तैनू नौकरां दी कमी नहीं, तू जिदे कोलो चाहे काम लै सकना। अल्लाह तेरा शुक्र है, तू मेरी दौलत नू अपने घर वास्ते अपने दीन वास्ते पसंद फरमा लिया। अगर किसी नू अल्लाह जुल जलाल इलम दी दौलत नाल माला माल फरमा दे, उस इलम ते मान ना करे, उस इलम ते नाज ना करे, उस इलम ते फखर ना करे, बल्कि सर सजदे अंदर रख के अपने मालिक दा शुक्रिया अदा करे, अल्लाह तैनू खादमा ते नौकरां दी कमी नहीं, तो जिदे कोलो चाहे अपने दीन दा काम लै सकना। अल्लाह तेरा करोड़ों बार शुक्र है, तू मैनू अपने दीन वास्ते पसंद फरमा लिया। अल्लाह तू अपनी रहमत दे नाल नेकी वास्ते मैनू पसंद फरमा लिया। मैं कुर्बान जावां, अल्लाह जुल जलाल वाली कराम ने सैयदना जनाब खलीलुर रहमान अलैहिस्सलातु वस्सलाम हजरत हाफिज साहब बे तफसील तज़किरा फरमा रहे सर। अल्लाह जुल जलाल वाली कराम ने पसंद फरमाया और जनाब खलील अलैहिस्सलाम कोलो दावत दा काम लिया, तबलीग दा काम लिया और अपनी तौहीद नो अगे फैलाउन दा काम लिया। और फिर इत्थे ही बस नहीं, अल्लाह जुल जलाल वली कराम ने अपने घर दी तामीर दा काम लिया और अल्लाह दे प्यारे खलील कदम कदम ते अपने रब दे एक एक फरमान ते आमन्ना सद्दकना दी मोहर शब्द फरमा रहे ने। और अल्लाह जुल जलाल वली कराम दे हर फरमान ते अमल पैरा हो के अपने रब नो दिखा रहे ने। अल्लाह जुल जलाल वली कराम ने जे दावत दा काम जनाबे खलील अली सलातो वसलाम कोलो लिया ते ऐसे प्यारे अंदाज दे नाल के रब्बुल आलमीन ने कुरान पाक दे अंदर उस बात दा तज़किरा फरमाया। जरा इब्तदा दे अंदर ए बात जरा ज़हन नशीन फरमाना कि रब्बुल आलमीन ने कैसे प्यारे अंदाज नाल कुरान पाक दे अंदर इस बात दा तज़किरा फरमाया। अल्लाह जुल जलाल फरमांदे ने ए मेरे महबूब पैगंबर जनाब मोहम्मद, जरा प्यार मोहब्बत ना कहो हां सल्लल्लाहु, थोड़ी हिम्मत करो सल्लल्लाहु। तुहानू मैं ये नहीं आखना भी गोडे छड़ दो घुट के फड़ के जरा रखो भी किते, वैसे तो उम्मीद है इंशाल्लाह नहीं जानते, पर फिर भी जरा एहतियातन घुट के फड़ के रखो। इंज परेशान होके बैठे हो, इवें कुल्ला ते कोई नहीं बहिंदा जिवें तुसी माशाल्लाह मसीह ते आके बैठे हो। अल्लाह दे घर च इंज ना परेशान होके बैठिया करो, तवज्जो मेरे वर रखो। और मैं वाकई समझना तुहाडी बड़ी हिम्मत है, खास करके जेडे अंदर बैठे हो तुहाडी बहुत ही हिम्मत है। एक गर्मी उतो है तोब दा मुँह सीधा मेरे हल है, हाँ तुहानू घट गर्मी लगती है ते सानू तुहाड़ा बहुत ही लगती, लेकिन फिर भी बहरहाल अल्लाह दे आसरे ते हुण आ ही गए हो ते दुआ करो हाँ अल्लाह साडी सारयां दी हाजरी अपने दरबार कबूल फरमा ला। मैं कोशिश करांगा इंशाल्लाह कि तुहाडा बहुता ज्यादा इम्तिहान ना लवां, लेकिन जिन्नी देर तक बैठो बड़े शौक बड़ी मुहब्बत दे नाल अल्लाह दे घर अंदर तशरीफ रखो। और एक बात जरा ज़हन नशीन फरमा लो, प्यारे पैगंबर अली सलातो वसलाम दा फरमाने गिरामी जरा नोट कर लो। आमिना दे लाल अली सलाम दा फरमाने गिरामी, आप फरमांदे ने मस्जिद जन्नत दे बाग ने, मस्जिद जन्नत दे
ਬਾਗ ਨੇ। ਆਪ ਫਰਮਾਉਂਦੇ ਨੇ ਇਹਨਾਂ ਬਾਗਾਂ ਵਿੱਚ ਜਦੋਂ ਆਓ ਕੋਈ ਖਾ ਪੀ ਲਿਆ ਕਰੋ, ਕੋਈ ਚਰ ਚੁਗ ਲਿਆ ਕਰੋ। ਤੁਹਾਡੇ ਸਾਡੇ ਵਾਸਤੇ ਤੇ ਫਿਰ ਵੀ ਹੁਣ ਬਕਾਇਦਾ ਕੋ ਬਰਿਆਨੀ ਸ਼ਰਿਆਨੀ ਫਿਰ ਵੀ ਲੱਭ ਜਾਂਦੀ ਹੈ, ਵਰਨਾ ਮਸੀਤੇ ਸਵਾਏ ਸਫਾ ਦਰੀਆਂ ਦੇ ਹੈ ਕੀ ਇਹ ਖਾਣ ਵਾਲਾ। ਆਮਿਨਾ ਦੇ ਲਾਲ ਅਲੈਹਿ ਸਲਾਮ ਫਰਮਾਉਂਦੇ ਨੇ ਮਸਜਿਦਾ ਜੰਨਤ ਦੇ ਬਾਗ ਨੇ, ਇਹਨਾਂ ਬਾਗਾਂ ਵਿੱਚ ਜਦੋਂ ਆਓ ਕੋਈ ਚਰ ਚੁਗ ਲਿਆ ਕਰੋ, ਕੋ ਖਾ ਪੀ ਲਿਆ ਕਰੋ। ਅੱਲਾਹ ਦੇ ਪਿਆਰੇ ਨਬੀ ਜੀ, ਇੱਥੇ ਚਰਨ ਚੁਗਣ ਵਾਲੀ ਖਾਣ ਪੀਣ ਵਾਲੀ ਸ਼ੈ ਕਿਹੜੀ ਹੈ? ਕਾਇਨਾਤ ਦੇ ਇਮਾਮ ਅਲੈਹਿ ਸਲਾਮ ਦਾ ਫਰਮਾਨ ਹੈ ਗਿਰਾਮੀ, ਆਪ ਫਰਮਾਉਂਦੇ ਨੇ ਮਸਜਿਦਾ ਜੰਨਤ ਦੇ ਬਾਗ ਨੇ, ਤੇ ਇਹਨਾਂ ਬਾਗਾਂ ਦਾ ਫਲ ਕੀ ਹੈ? ਸੁਬਹਾਨ ਅੱਲਾਹ। ਓਏ ਹੁਣ ਤੇ ਪੜ੍ਹ ਲਓ। ਅੱਛਾ ਜੇ ਸੁਬਹਾਨ ਅੱਲਾਹ ਪੜ੍ਹਨੀ ਜ਼ਰਾ ਔਖੀ ਲੱਗੇ ਨਾ ਤੁਹਾਨੂੰ, ਤੇ ਇੰਜ ਮਹਿਸੂਸ ਕਰਿਆ ਕਰੋ ਬਈ ਸੁਬਹਾਨ ਅੱਲਾਹ ਨਹੀਂ ਪੜ੍ਹਨ ਡਿਆ, ਜੰਨਤ ਦੇ ਕੇਲੇ ਖਾਣ ਡਏ, ਤੇ ਫਿਰ ਪੜ੍ਹਨੀ ਜ਼ਰਾ ਸੌਖੀ ਹੋ ਜਾਏਗੀ। ਬੰਦਾ ਲਾਲਚੂ ਕਰਦਾ। ਅੱਲਾਹ ਜ਼ੁਲ ਜਲਾਲ ਦੇ ਪਾਕ ਪੈਗੰਬਰ ਅਲੈਹਿ ਸਲਾਮ ਫਰਮਾਉਂਦੇ ਨੇ ਇਸ ਬਾਗ ਦਾ ਫਲ ਕੀ ਹੈ? ਸੁਬਹਾਨ ਅੱਲਾਹ, ਅਲਹਮਦੁਲਿਲਾਹ, ਅੱਲਾਹੁ ਅਕਬਰ, ਲਾ ਇਲਾਹਾ ਇਲਲਲਾਹ। ਆਕਾ ਫਰਮਾਉਂਦੇ ਨੇ ਐ ਜੰਨਤ ਦੇ ਫਲ ਨੇ ਸੁਬਹਾਨ ਅੱਲਾਹ। ਬਲਕਿ ਇੱਕ ਦਫਾ ਨਾ ਪਿਆਰੇ ਪੈਗੰਬਰ ਅਲੈਹਿ ਸਲਾਤੁ ਵਸਲਮ ਦੀ ਜ਼ਾਤੇ ਗਿਰਾਮੀ ਆਪ ਨਮਾਜ਼ ਪੜ੍ਹਾ ਰਹੇ ਨੇ, ਜਮਾਤ ਕਰਵਾ ਰਹੇ ਨੇ, ਨਮਾਜ਼ ਪੜ੍ਹਾਉਂਦਿਆਂ ਪਿਆਰੇ ਪੈਗੰਬਰ ਆਪਣੀ ਜਗ੍ਹਾ ਤੋਂ ਮੁਸੱਲੇ ਤੋਂ ਜ਼ਰਾ ਅੱਗੇ ਬੜ੍ਹਦੇ ਨੇ, ਤੇ ਜ਼ਰਾ ਆਪਣਾ ਹੱਥ ਮੁਬਾਰਕ ਵੀ ਅੱਗੇ ਬੜਾਉਂਦੇ ਨੇ। ਫਿਰ ਆਕਾ ਜਲਦੀ ਨਾਲ ਆਪਣਾ ਹੱਥ ਵੀ ਪਿੱਛੇ ਕਰ ਲਿਆ, ਆਪ ਖੁਦ ਵੀ ਵਾਪਸ ਆਪਣੇ ਮੁਸੱਲੇ ਤੇ ਤਸ਼ਰੀਫ ਲੈ ਆਏ ਨੇ। ਨਮਾਜ਼ ਪੜ੍ਹੀ, ਸਲਾਮ ਫੇਰਿਆ, ਫਾਰਗ ਹੋਏ। ਸਹਾਬਾ ਮੇਰੇ ਪਾਕ ਪੈਗੰਬਰ ਅਲੈਹਿ ਸਲਾਮ ਨੂੰ ਅਰਜ਼ ਕਰਦੇ ਨੇ, ਅੰਦਾਜ਼ ਕਿਤਨਾ ਸ਼ਾਇਸਤਾ, ਅਦਬ ਨਾਲ, ਇਹਤਰਾਮ ਨਾਲ, ਮੁਹੱਬਤ ਨਾਲ, ਪਿਆਰ ਨਾਲ। ਸਾਡੇ ਅਰਗਾ ਕੋ ਮੁਕਤਦੀ ਹੁੰਦਾ ਤੇ ਸਲਾਮ ਫੇਰਦੇ ਜਾਂਦਾ, ਮੌਲਵੀ ਜੀ ਅੱਜ ਕੀ ਅਗਾਂ ਪਿਛਾਂ ਹੁੰਦਾ, ਸੋ ਨਮਾਜ਼ ਵੀ ਚੱਜ ਨਾਲ ਨਹੀਂ ਜੇ ਪੜ੍ਹਾਉਂਦੇ। ਪਰ ਮੈਂ ਕੁਰਬਾਨ ਜਾਵਾਂ, ਉਹ ਮੁਕਤਦੀਆਂ ਜੈਸਾ ਕਾਇਨਾਤ ਅੰਦਰ ਮੁਕਤਦੀ ਕੋਈ ਨਹੀਂ, ਔਰ ਉਸ ਇਮਾਮ ਜੈਸਾ ਕਾਇਨਾਤ ਅੰਦਰ ਇਮਾਮ ਵੀ ਕੋਈ ਨਹੀਂ। ਪਿਆਰੇ ਪੈਗੰਬਰ ਅਲੈਹਿ ਸਲਾਤੁ ਵਸਲਾਮ ਨੂੰ ਤਮਾਮ ਤਰ ਆਦਾਬ ਨੂੰ ਮਲਹੂਜ਼ੇ ਖਾਤਰ ਰੱਖ ਕੇ ਆਮਿਨਾ ਦੇ ਲਾਲ ਅਲੈਹਿ ਸਲਾਮ ਦੇ ਸਹਾਬਾ ਅਰਜ਼ ਕਰਦੇ ਨੇ, ਅੱਲਾਹ ਦੇ ਪਿਆਰੇ ਨਬੀ ਜੀ, ਕਿਆ ਅੱਜ ਨਮਾਜ਼ ਅੰਦਰ ਕੋਈ ਨਵਾਂ ਹੁਕਮ ਜਾਰੀ ਹੋਇਆ? ਆਪ ਫਰਮਾਉਂਦੇ ਨੇ ਨਹੀਂ ਹਜ਼ੂਰ, ਅੱਜ ਤੁਸੀਂ ਖਿਲਾਫ ਮਾਮੂਲ ਆਪਣੀ ਜਗ੍ਹਾ ਤੋਂ ਅੱਗੇ ਬੜੇ ਹੋ, ਨਾਲ ਤੁਸੀਂ ਆਪਣਾ ਹੱਥ ਮੁਬਾਰਕ ਅੱਗੇ ਬੜਾਇਆ। ਆਕਾ ਖਰੀਅਤ ਹੈ ਸੀ ਨਾ, ਮੇਰੇ ਆਕਾ ਫਰਮਾਉਂਦੇ ਨੇ ਸਹਾਬੀਓ, ਮੈਂ ਨਮਾਜ਼ ਪੜ੍ਹਾਉਂਦਾ ਸਾਂ ਪਿਆ, ਅੱਲਾ ਨੇ ਸਾਰੇ ਪਰਦੇ ਹਟਾ ਕੇ ਜੰਨਤ ਮੇਰੇ ਸਾਹਮਣੇ ਕਰ ਦਿੱਤਾ ਸੀ। ਸੁਬਹਾਨ ਅੱਲਾ, ਸੁਬਹਾਨ ਅੱਲਾ, ਅੱਲਾ ਨੇ ਸਾਰੇ ਪਰਦੇ ਹਟਾ ਕੇ ਜੰਨਤ ਮੇਰੇ ਸਾਹਮਣੇ ਕਰ ਦਿੱਤਾ ਸੀ, ਤੇ ਮੈਂ ਜੰਨਤ ਦੇ ਬਾਗ ਵੇਖ ਰਿਹਾ ਸਾਂ, ਜੰਨਤ ਦੇ ਫਲ ਵੇਖ ਰਿਹਾ। ਆਕਾ ਫਰਮਾਉਂਦੇ ਨੇ ਮੈਂ ਵੇਖਿਆ ਖੁਜਾ ਅੰਜਾ ਅੰਗੂਰਾਂ ਦੇ ਗੁੱਛੇ ਲੱਗੇ ਨੇ, ਤੇ ਮੈਂ ਹੱਥ ਅੱਗੇ ਬੜਾਇਆ, ਮੈਂ ਤੋੜ ਲਵਾਂ ਤੇ ਤੁਹਾਨੂੰ ਵਿਖਾਵਾਂ। ਤੇ ਪਿਆਰੇ ਪੈਗੰਬਰ ਅਲੈਹਿ ਸਲਾਮ ਫਰਮਾਉਂਦੇ ਨੇ ਅੱਲਾਹ ਜ਼ੁਲ ਜਲਾਲ ਨੇ ਅਚਾਨਕ ਦਰਮਿਆਨ ਚ ਪਰਦਾ ਹਾਇਲ ਫਰਮਾ ਦਿੱਤਾ। ਮੈਂ ਕੁਰਬਾਨ ਜਾਵਾਂ, ਸਦਕੇ ਜਾਵਾਂ, ਆਪ ਫਰਮਾਉਂਦੇ ਨੇ ਜੇ ਮੈਂ ਤੋੜ ਲੈਂਦਾ ਤੇ ਸਾਰੇ ਸਾਰੇ ਟੱਬਰ ਨੂੰ ਇੱਕ ਦਾਣਾ ਹੀ ਬੜਾ ਸੀ।
सारे टब्बर नू एक दाना ही बड़ा। हुण तुसी अंदाजा करो हां कि जिस गुच्छे दा एक दाना एडाए ओ गुच्छा केडा वड्डा होएगा, ते जेड़ा गुच्छा एडा वड्डा है ओ वल केडी वड्डी होएगी, ते जेड़ी वल एडी वड्डी है ओ जन्नत केडा वड्डा होएगा। सो हां दुआ करो हां अल्लाह सानू सारिआं नू जन्नत विच इकट्ठिआं फरमा दे। रोटी खांदे आ मियां अशरफ साहब कह रहे सर जिवें इत्थे रोटी इकट्ठे खान डे आ जन्नत ਵਿੱਚ ਵੀ ਅੱਲਾ ਇਕੱਠਿਆਂ ਲੈ ਜਾ। ਤੇ ਚਲੋ ਗੱਲ ਵਧਾ ਲੈਨੇ ਆ ਰੱਬਾ, ਜਿਵੇਂ ਮਸੀਤੇ ਇਕੱਠੇ ਬੈਠੇ ਆ ਐਵੇਂ ਹੀ ਹੌਜ਼ੇ ਕੌਸਰ ਤੇ ਜਮਾ ਫਰਮਾ ਦੇ, ਜੰਨਤ ਵਿੱਚ ਇਕੱਠਿਆਂ ਫਰਮਾ ਦੇ। ਮੇਰੇ ਭਾਈ ਮੇਰੇ ਬਰਾਦਰ ਤਵੱਜੋ ਫਰਮਾਨ, ਅੱਲਾਹ ਜ਼ੁਲ ਜਲਾਲ ਦੇ ਘਰ ਵਿੱਚ ਆਏ ਹੋ, ਬੁਖਲ ਨਾ ਕਰਿਆ ਕਰੋ, ਸੁਭਾਨ ਅੱਲਾਹ ਅਲਹਮਦੁਲਿਲਾ ਦੀਆਂ ਸਦਾਵਾਂ ਬੁਲੰਦ ਕਰਿਆ ਕਰੋ। ਮੌਲਨਾ ਮੁਹੰਮਦ ਇਦਰੀਸ ਹਫਿਜ਼ਾਹੁੱਲਾ ਔਰ ਉਲਮਾਏ ਕਿਰਾਮ ਕਸੀਰ ਤਾਦਾਦ ਅੰਦਰ ਤਸ਼ਰੀਫ ਫਰਮਾਨੇ, ਤੇ ਜ਼ਰਾ ਤਵੱਜੋ ਮੇਰੇ ਵੱਲ ਰੱਖਿਆ ਜੇ, ਅੱਲਾਹ ਜ਼ੁਲ ਜਲਾਲ ਦੇ ਪਿਆਰੇ ਖਲੀਲ ਅਲੈਹਿਸ ਸਲਾਤੁ ਵਸਸਲਾਮ ਦੀ ਜ਼ਾਤੇ ਗਿਰਾਮੇ, ਅੱਲਾਹ ਨੇ ਆਪਣੇ ਖਲੀਲ ਕੋਲੋਂ ਕਈ ਕੰਮ ਲੈ ਨੇ। ਇੱਕ ਕੰਮ ਹੈ ਦਾਵਤ ਦੀਨ ਦਾ ਕੰਮ, ਔਰ ਜਨਾਬ ਇਬਰਾਹੀਮ ਅਲੈਹਿਸ ਸਲਾਤੁ ਵਸਸਲਾਮ ਨੂੰ ਅੱਲਾਹ ਜ਼ੁਲ ਜਲਾਲ ਫਰਮਾਉਂਦੇ ਨੇ ਸੋਹਣਿਆ ਦਾਵਤ ਦਾ ਆਗਾਜ਼ ਕਰ ਦਿਓ ਯਾ ਅੱਲਾਹ। ਕਿੱਥੋਂ ਫਰਮਾਇਆ? ਇੰਜ ਕਰੋ ਘਰੋਂ ਹੀ ਆਗਾਜ਼ ਕਰੋ। ਬਾਜ਼ ਔਕਾਤ ਐਸਾ ਹੁੰਦਾ ਬੰਦਾ ਕਿਸੇ ਨੂੰ ਕੋਈ ਗੱਲ ਆਖੇ ਨਾ, ਉਹ ਆਂਦਾ ਜਾ ਯਾਰ ਆਪਣਾ ਘਰ ਸੰਭਾਲ ਜਾ ਕੇ, ਤੇ ਚਲੋ ਅੱਗੋਂ ਮੰਨਣਾ ਮਨਾਣਾ ਤੇ ਕਿਸਮਤ ਦੀ ਗੱਲ ਏ। ਕੰਮ ਅਜ ਕੰਮ ਕੋਈ ਇਹ ਨਾ ਕਹਿ ਸਕੇ ਕਿ ਜਾ ਯਾਰ ਆਪਣਾ ਘਰ ਸੰਭਾਲ ਕੇ ਹਾਲਾਂ, ਜਿਵੇਂ ਸਾਡੇ ਚੋਂ ਕੋਈ ਬੰਦਾ ਕਿਸੇ ਨੂੰ ਆਖੇ ਭਾਈ ਜਾਨ ਆਓ ਨਮਾਜ਼ ਦਾ ਟਾਈਮ ਹੋ ਗਿਆ ਨਮਾਜ਼ ਪੜ੍ਹ ਲਈਏ, ਜਮਾਤ ਦਾ ਟਾਈਮ ਹੋ ਗਿਆ ਆਓ ਨਮਾਜ਼ ਪੜ੍ਹ ਲਈਏ, ਤੇ ਦੋ ਇਹਦੇ ਜਵਾਬ ਨੇ, ਇੱਕ ਮੁਸਬਤ ਇੱਕ ਮਨਫੀ। ਮੁਸਬਤ ਜਵਾਬ ਕੀ ਹੈ? ਅੱਛਾ ਭਾਈ ਜਾਨ ਤੁਹਾਡੀ ਮਿਹਰਬਾਨੀ, ਤੁਸੀਂ ਤਵੱਜੋ ਦੇ ਲਾਈਏ, ਤੁਸੀਂ ਚੱਲੋ ਮੈਂ ਤੁਹਾਡੇ ਪਿੱਛੇ ਆ ਜਾਣਾ। ਉਹ ਆਂਦਾ ਜੀ ਨਮਾਜ਼ ਪੜ੍ਹਿਆ ਕਰੋ। ਅੱਛਾ ਬੇਟਾ ਕਾਕਾ ਪੁੱਤਰ ਪੜ੍ਹਾ ਕਰਾਂਗੇ, ਤੁਹਾਡੀ ਮਿਹਰਬਾਨੀ, ਤੁਸੀਂ ਯਾਦ ਦਿਹਾਨੀ ਕਰਵਾ ਦਿੱਤੀ ਹੈ। ਇੱਕ ਮੁਸਬਤ ਜਵਾਬ ਹੋਵੇ। ਅਗਲਾ ਜਵਾਬ ਕੀ ਹੈ? ਉਹ ਆਂਦਾ ਤਾਇਆ ਜੀ ਚਾਚਾ ਜੀ ਭਾਈ ਜਾਨ ਨਮਾਜ਼ ਪੜ੍ਹਿਆ ਕਰੋ। ਉਹ ਆਂਦਾ ਪਹਿਲਾਂ ਪਿਓ ਨੂੰ ਤੇ ਪੜ੍ਹਾ ਜਾ ਕੇ। ਇਮਾਨ ਨਾਲ ਦੱਸੋ ਇਹਦਾ ਜਵਾਬ ਇਹੋ ਹੀ ਹੈ? ਉਹ ਬੋਲ ਲਓ ਜਾਪਦਾ ਖਿਆੜੇ ਚ ਇਹੋ ਹੀ ਹੈ। ਉਹ ਆਂਦਾ ਨਮਾਜ਼ ਪੜ੍ਹੋ ਚਾਚਾ ਜੀ ਤਾਇਆ ਜੀ ਨਮਾਜ਼ ਪੜ੍ਹੋ। ਉਹ ਆਂਦਾ ਪਿਓ ਨੂੰ ਤੇ ਪੜ੍ਹਾ ਜਾ ਕੇ, ਸਾਨੂੰ ਬਹੁਤੀਆਂ ਨਮਾਜ਼ਾਂ ਚੁੱਕੀ ਫਿਰਨਾ। ਅੱਲਾ ਅੱਲਾ ਜਨਾਬੇ ਖਲੀਲ ਅਲੈਹਿ ਸਲਾਤੁ ਵਸਲਾਮ ਅੱਲਾਹ ਜ਼ੁਲ ਜਲਾਲ ਨੇ ਦਾਵਤ ਦੀ ਜ਼ਿੰਮੇਦਾਰੀ ਲਗਾਈ, ਡਿਊਟੀ ਲਗਾਏ, ਪਿਆਰਿਆ ਘਰੋਂ ਸ਼ੁਰੂ ਕਰੋ, ਦਾਵਤ ਦਾ ਆਗਾਜ਼ ਘਰੋਂ ਕਰੋ। ਅੱਲਾਹ ਜ਼ੁਲ ਜਲਾਲ ਨੇ ਕੁਰਾਨ ਵਿੱਚ ਨਕਸ਼ਾ ਬੜਾ ਪਿਆਰਾ ਖਿੱਚਿਆ, ਇੰਜ ਆਪਣੇ ਅੱਬਾ ਜੀ ਦੇ ਸਾਹਮਣੇ ਬੈਠੇ ਨੇ। ਇੱਕ ਗੱਲ ਹੋਰ ਨੋਟ ਫਰਮਾ ਲਓ, ਮੁਸ਼ਰਕ ਦੀ ਤੇ ਮਵਾਹਿਦ ਦੀ ਗੁਫ਼ਤਗੂ ਦਾ ਫਰਕ ਬੜਾ ਹੁੰਦਾ ਹੈ। ਮਵਾਹਿਦ ਦੇ ਦਲਾਇਲ ਪੁਖਤਾ ਹੁੰਦੇ ਨੇ, ਜ਼ਬਾਨ ਨਰਮ ਹੁੰਦੀ ਹੈ, ਮੁਸ਼ਰਕ ਦੀ ਜ਼ਬਾਨ ਗਰਮ ਹੁੰਦੀ ਹੈ, ਦਲਾਇਲ ਨਰਮ ਹੁੰਦੇ ਨੇ। ਅੱਲਾਹ ਦੇ ਪਿਆਰੇ ਖਲੀਲ ਅਲੈਹਿਸ ਸਲਾਮ ਇੰਜ ਆਪਣੇ ਬਾਪ ਦੇ ਸਾਹਮਣੇ ਬੈਠੇ ਨੇ, ਬਾਪ ਨੂੰ ਦਾਵਤ ਹੱਕ ਸੁਣਾਉਣ ਲੱਗੇ ਨੇ। ਅੰਦਾਜ਼ ਬੜਾ ਸ਼ਾਇਸਤਾ, ਫਰਮਾਉਂਦੇ ਨੇ ਯਾ ਆਬਤੇ ਯਾ ਆਬਤੇ ਲੈ ਮਤਾਬੋ ਮਾਲਾਏ ਅਸਮਾਓ ਵਲਾਯੋ ਬਸੇਰੋ ਵਲਾਯੋ ਗਨੀ ਅਨਕਸ਼ਈ ਏ ਮੇਰੇ ਅੱਬਾ ਜਾਨ ਕਿਉਂ ਇਹਨਾਂ ਦੀ ਇਬਾਦਤ ਕਰਦੇ ਹੋ? ਅੱਬਾ ਜੀ ਜਿਹੜੇ ਸੁਣਦੇ ਵੀ ਨਹੀਂ ਵਲਾਯੋ ਬਸੇਰੋ, ਅੱਬਾ ਜੀ ਜਿਹੜੇ ਵੇਂਦੇ ਹੀ ਨਹੀਂ ਵਲਾਯੋ ਗਨੀ ਅਨਕਸ਼ਈ
ਅੱਬਾ ਜੀ ਨਾ ਨਫੇ ਦੇ ਮਾਲਿਕ ਨੇ ਨਾ ਨੁਕਸਾਨ ਦੇ ਮਾਲਿਕ ਨੇ ਇੱਕ ਹੋਰ ਗੱਲ ਕੀਤੀ ਆਂਦੇ ਨੇ ਯਾ ਅੱਬਾ ਤੇ ਇੰਨੀ ਕਦ ਜਾ ਅਨੀ ਮਿਨਲ ਇਲਮੇ ਮਾਲਮ ਯਾਦ ਕਾ ਫਤਾ ਬੇਨੀ ਆਹਦ ਕਾ ਸਿਰਾਤਨ ਸਵੀ ਮੇਰੇ ਅੱਬਾ ਜਾਨ ਇਹਦੇ ਵਿੱਚ ਸ਼ੱਕ ਕੋਈ ਨਹੀਂ ਤੁਸੀਂ ਵੱਡੇ ਹੋ ਮੈਂ ਤੁਹਾਡੇ ਨਾਲੋਂ ਛੋਟਾ ਵਾਂ ਤੁਸੀਂ ਮੇਰੇ ਬਾਪ ਹੋ ਮੈਂ ਤੁਹਾਡਾ ਬੇਟਾ ਵਾਂ ਪਰ ਇਹ ਮੇਰੇ ਅੱਬਾ ਜਾਨ ਜਿਹੜਾ ਇਲਮ ਮੇਰੇ ਕੋਲ ਅੱਬਾ ਜੀ ਉਹ ਤੁਹਾਡੇ ਕੋਲ ਜ਼ਰੂਰੀ ਨਹੀਂ ਆ ਜਿਹੜਾ ਅਸੀਂ ਆਉਂਦੇ ਹਾਂ ਨਾ ਲੈ ਸਾਡੀਆਂ ਦਾੜੀਆਂ ਧੁੱਪੇ ਬੈਠੇ ਵਾਲਾ ਚਿੱਟੀਆਂ ਹੋ ਗਈਆਂ ਨੇ ਸਾਨੂੰ ਧੁੱਪੇ ਬੈਠੇ ਧੌਲੇ ਆ ਗਏ ਨੇ ਤੁਸੀਂ ਬਹੁਤੇ ਜੰਮ ਪਏ ਉਹ ਨਵੇਂ ਕੁਰਾਨ ਹਦੀਸ ਲੈ ਕੇ ਆ ਸਾਡੇ ਸਿਰ ਤੇ ਚੜੇ ਹੋ ਤੁਹਾਨੂੰ ਬਹੁਤੇ ਮਸਲਿਆਂ ਦਾ ਪਤਾ ਸਾਡੇ ਪਿਓ ਦਾਦੇ ਵਾਲਾ ਐਵੇਂ ਹੀ ਮਰ ਗਿਆ ਨੇ ਓਏ ਸੋਹਣਿਓ ਇਹਦਾ ਮਤਲਬ ਇਹ ਵੇ ਜ਼ਰੂਰੀ ਨਹੀਂ ਕਿ ਜਿਹੜਾ ਇਲਮ ਬਾਪ ਕੋਲ ਹੋਵੇ ਉਹ ਬੇਟੇ ਕੋਲ ਨਹੀਂ ਹੋ ਸਕਦਾ ਜਾਂ ਜਿਹੜਾ ਬਾਪ ਕੋਲ ਨਹੀਂ ਉਹ ਬੇਟੇ ਕੋਲ ਵੀ ਨਹੀਂ ਹੋ ਸਕਦਾ ਖਲੀਲ ਅਲੈਹਿਸ ਸਲਾਮ ਫਰਮਾਉਂਦੇ ਨੇ ਬਾਪ ਤੁਸੀਂ ਹੋ ਬੇਟਾ ਮੈਂ ਵਾਂ ਵੱਡੇ ਤੁਸੀਂ ਹੋ ਛੋਟਾ ਮੈਂ ਵਾਂ ਪਰ ਅੱਬਾ ਜੀ ਜਿਹੜਾ ਇਲਮ ਮੇਰੇ ਕੋਲ ਆਇਆ ਉਹ ਤੁਹਾਡੇ ਕੋਲ ਨਹੀਂ ਅੱਬਾ ਜੀ ਜੰਨਤ ਵਿੱਚ ਜਾਣਾ ਜੇ ਤੇ ਇਬਰਾਹੀਮ ਦੀ ਤਾਬੇਦਾਰੀਆਂ ਕਰਨੀਆਂ ਪੈਣਗੀਆਂ ਦਾਵਤ ਦਾ ਆਗਾਜ਼ ਕੀਤਾ ਰੱਬ ਨਬੀ ਤੋਂ ਕੰਮ ਲੈ ਰਹੇ ਨੇ ਬਾਪ ਤੋਂ ਫਾਰਗ ਹੋਏ ਨੇ ਕੌਮ ਨੂੰ ਅੱਲਾਹ ਦਾ ਪੈਗਾਮ ਸੁਣਾਇਆ ਬਾਪ ਮੁਖਾਲਿਫ ਹੈ ਕੌਮ ਤੇ ਬਰਾਦਰੀ ਮੁਖਾਲਿਫ ਹੈ ਫਿਰ ਵਕਤ ਦੇ ਹੁਕਮਰਾਨ ਤੱਕ ਅੱਲਾਹ ਜ਼ੁਲ ਜਲਾਲ ਦਾ ਪੈਗਾਮ ਸੁਣਾਇਆ ਹੁਣ ਸਾਰੇ ਹੀ ਮੁਖਾਲਿਫ ਪਿਓ ਮੁਖਾਲਿਫ ਕੌਮ ਮੁਖਾਲਿਫ ਬਰਾਦਰੀ ਮੁਖਾਲਿਫ ਵਕਤ ਦਾ ਹੁਕਮਰਾਨ ਮੁਖਾਲਿਫ ਇਹ ਸਾਰੇ ਦੁਸ਼ਮਣ ਬਣ ਗਏ ਨੇ ਤੇ ਅੱਲਾਹ ਜ਼ੁਲ ਜਲਾਲ ਦੇ ਕੁਰਾਨ ਨੇ ਬੜਾ ਪਿਆਰਾ ਨਕਸ਼ਾ ਖਿੱਚਿਆ ਔਰ ਯਾਰ ਕੈਸੀ ਅਜੀਬ ਬਾਤ ਹੈ ਖਲੀਲ ਇਕੱਲੇ ਹੀ ਨੇ ਜਿਹਦੇ ਕੋਲ ਹੱਕ ਹੋਏ ਨਾ ਹੱਕ ਹੋਏ ਉਹ ਭਾਵੇਂ ਇਕੱਲਾ ਇੱਕ ਪਾਸੇ ਹੋਏ ਤੇ ਸਾਰਾ ਜਹਾਨ ਇੱਕ ਪਾਸੇ ਹੋਏ ਉਹਦੇ ਦਲਾਇਲ ਦਾ ਮੁਕਾਬਲਾ ਕਰ ਸਕਦੇ ਨਹੀਂ ਔਰ ਇਹੋ ਹੀ ਤੇ ਵਜ੍ਹਾ ਕਿ ਜਦੋਂ ਬਾਪ ਨੂੰ ਜਵਾਬ ਨਾ ਬਣ ਪਾਇਆ ਬਰਾਦਰੀ ਤੇ ਰਿਸ਼ਤੇਦਾਰਾਂ ਕੋਲੋਂ ਜਵਾਬ ਨਾ ਬਣਿਆ ਵਕਤ ਦੇ ਹੁਕਮਰਾਨ ਕੋਲੋਂ ਜਵਾਬ ਨਾ ਬਣਿਆ ਤੇ ਚਾਹੀਦਾ ਤੇ ਇਹ ਸੀ ਵੀ ਜਵਾਬ ਦਿੰਦੇ ਲੇਕਿਨ ਜਵਾਬ ਬਣਿਆ ਨਹੀਂ ਤੇ ਹੁਣ ਕੀ ਆਉਂਦੇ ਨੇ ਇਹਨੇ ਸਾਨੂੰ ਪੜ੍ਹਨੇ ਨਹੀਂ ਪਾ ਛੱਡਿਆ ਇਹ ਮੁੰਡਾ ਇਕੱਲੇ ਹੀ ਤੇ ਇਹਨੇ ਸਾਨੂੰ ਲੋਹੇ ਦੇ ਚਨੇ ਚ ਵਾ ਛੱਡੇ ਨੇ ਇਹ ਇਕੱਲਾ ਹੀ ਨਹੀਂ ਸਾਡੇ ਕੋਲ ਸੰਭਾਲਿਆ ਜਾਂਦਾ ਇਹਨੇ ਮਜ਼ਬੂਤ ਤੇ ਕਵੀ ਦਲਾਇਲ ਅੱਲਾਹ ਅੱਲਾਹ ਹੁਣ ਸਾਰੀ ਕੌਮ ਜਵਾਬ ਦੇਣ ਦੀ ਬਜਾਏ ਅੱਲਾਹ ਦੇ ਪਿਆਰੇ ਖਲੀਲ ਅਲੈਹਿ ਸਲਾਮ ਦੀ ਦੁਸ਼ਮਣੀ ਤੇ ਕਮਰ ਬਸਤਾ ਹੋ ਗਿਆ ਨੇ ਅੱਲਾਹ ਦੇ ਖਲੀਲ ਦੇ ਕਤਲ ਦੇ ਮਨਸੂਬੇ ਬਣਾਉਣ ਲੱਗ ਪਿਆ ਨੇ ਖਲੀਲ ਅਲੈਹਿ ਸਲਾਮ ਤੋਂ ਵਸਲਾਮ ਨੂੰ ਰਸਤੇ ਚੋਂ ਹਟਾਉਣ ਦੇ ਪ੍ਰੋਗਰਾਮ ਬਣਾਉਣ ਲੱਗ ਪਿਆ ਨੇ ਪਰ ਇਹਨਾਂ ਕਮਲਿਆਂ ਨੂੰ ਕੀ ਪਤਾ ਮਾਰਨ ਵਾਲਿਆਂ ਨਾਲੋਂ ਬਚਾਉਣ ਵਾਲਾ ਬਹੁਤਾ ਤਾਕਤਵਰ ਮਾਰਨ ਵਾਲਿਆਂ ਨਾਲੋਂ ਬਚਾਉਣ ਵਾਲੀ ਜ਼ਾਤ ਮੇਰੇ ਰੱਬ ਦੇ ਸਭ ਨਾਲੋਂ ਜ਼ਿਆਦਾ ਤਾਕਤਵਰ ਇਹਨਾਂ ਕੀ ਪ੍ਰੋਗਰਾਮ ਬਣਾਇਆ ਆਂਦੇ ਨੇ ਹਰ ਕੂ ਵਨਸਰੋ ਆਲੇ ਹਤਾ ਕੋਮ ਇਹਨੂੰ ਕੋਨ ਤੁਮ ਫਾਇਲੀ ਆਂਦੇ ਨੇ ਇਬਰਾਹੀਮ ਨੂੰ ਸਾੜ ਦਿਓ ਇਹਨੂੰ ਜਲਾ ਦਿਓ ਇਬਰਾਹੀਮ ਨੂੰ ਇਹੋ ਹੀ ਤਰੀਕਾ ਰਸਤਿਓਂ ਹਟਾਉਣ ਦਾ ਅੱਲਾ ਅੱਗ ਬਲਣ ਡਈ ਏ ਅੱਗ ਦੇ ਸ਼ੋਲੇ ਆਸਮਾਨ ਨਾ ਬਾਤਾਂ ਕਰ ਰਹੇ ਨੇ ਬੁਲੰਦ ਹੋ ਰਹੇ ਨੇ ਅੱਲਾ ਇਹ ਸਾੜ ਦੇਣਗੇ ਕੌਣ ਤੇਰੀ ਤੌਹੀਦ ਦੀਆਂ ਸਦਾਵਾਂ ਬੁਲੰਦ ਕਰੇਗਾ ਅੱਲਾ ਜ਼ੁਲ ਜਲਾਲ ਫਰਮਾਉਂਦੇ ਨੇ ਪਰੇਸ਼ਾਨ ਨਾ ਹੋਵੋ ਮੈਂ ਖਲੀਲ ਨੂੰ ਬਚਾ ਕੇ ਵਖਾਣਾ ਏ
अल्लाह ने री चला के हवा चला के इब्राहिम अलैहिस्सलाम नु बचान वास्ते अग नु बुझा दोगे उड़ा दोगे। फरमाया हनेरिया नाल हवावां नाल अग बुझदियां रहिंदियां ने, जे मैं हवा नाल बुझावां मेरी कुदरत दा पता किंज लगेगा। अल्लाह फिर आसमान तो बारिश पा के ते सोनिया अग नु बुझा दोगे। फरमाया पानिया नाल ते अगां रोज बुझदियां ने, मेरी कुदरत दा पता किंज लगेगा। अल्लाह फिर किवें खलील बचेगा, अग बुझेगी किवें खलील बचेगा किवें। फरमाया जे मैं अग बुझा के बचावां ते की बचाया, मजा एदे विच अग बलदी भी रह ते खलील नू आखे भी कुछ ना। अग बलदी भी रह खलील नू आखे भी कुछ ना। और नहीं ऐसा होया, ना सोज था ना तपश थी ना आग में गर्मी, मिजाज नार में आ गई आजाद नरमी। अल्लाह खलील किवें बचनगे? फरमाया मैं अग नाल राबता कर लिया। या नारो कूनी बारदन वसलामन अला इब्राहीम। अग ठंडी हो जा। हदीस पाक चाहुंदा है एक किरला अग नू फूका मारदा, अग नू पड़कान वास्ते बालन वास्ते किरलियां दीयां फूकां नाल अगां बलदियां ने। बोलो और बोलो, कदी असीं आंदे नहीं फलाना एवें किरले वांगू आकड़दा रहिंदा, और कदी किरलियां दीयां फूकां नाल भी अगां बलियां ने। हदीस पाक विच आउंदा किरला फूका मारदा अग पड़कान वास्ते अग बालन वास्ते, ते मौलना उल्फत ने ना अल्लाह दी कबर नू मुनव्वर फरमाए। बतौरे हिकायत जिवें सादी दियां हिकायात ने, बतौरे हिकायत ओ आंदे ने कि किरला फूका मारदा सी अग बालन वास्ते, ते एक निकी जी चिड़ी चुंजा भर भर के उत्ते पानी पान डई सी अग बुझाण वास्ते। हालांकि ओदियां फूकां नाल अग बल नहीं सी पैनी, एदे चुंजां दे पानी नाल अग बुझ नहीं सी जानी। फर्क सिर्फ इन्ना, ओदे हिस्से बदनामी आउनी सी, एदे हिस्से नेकनामी आउनी सी। दुआ करो अल्लाह सानू दुनिया आखरत दियां बदनामियां तो बचा के रखे। अल्लाह अल्लाह। और बड़ी प्यारी तर्जुमानी करते ने, फरमाते ने तोता हस के चिड़ी नू कहन लगा, तोता हस के चिड़ी नू कहन लगा, नी चिड़िए ऐ की खेखन जगा रही है, किन्नी देर होई तैनू वेख रहा वा, कदी आ रही है कदी जा रही है, बलदी चिखा उत्ते बेकरार हो गए, वांग वैशना फेरियां पा रही है, बलदियां लाटां तो वला बुझा लेंगी, चुंजा पर पर जो पानी दिया पा रही है, नी पगली जादी हो के कोड़ किरली है, जफे नाल छतीरां दे पा रही है। वो भी बड़ी सियानी आंदी है, सुन वे तोतिया अकल दिया अन्या वे, तैनू सारी उम्र अकल ही नहीं होनी। सुन वे तोतिया अकल दिया अन्या वे, मैं कोई चिखा दी अग बुझा रही हां, उदा कम में नार गुलजार करना। किदा किदा? ओदा कम में नार गुलजार करना, मैं ते यार दी यारी निवा रही हां।
ਉਹਦਾ ਕੰਮ ਏ ਨਾਰ ਗੁਲਜ਼ਾਰ ਕਰਨਾ। ਮੈਂ ਤੇ ਯਾਰ ਦੀ ਯਾਰੀ ਨਿਭਾ ਰਹੀ ਆ। ਔਰ ਸੁਣ ਵੇ ਤੋਤਿਆ, ਤੋਤਾ ਚਸ਼ਮ ਨਹੀਂ ਮੈਂ, ਕਰ ਆਪਣਾ ਫਰਜ਼ ਅਦਾ ਰਹੀ ਆ। ਇਬਰਾਹੀਮ ਦੇ ਦਰਦੀਆਂ ਵਿੱਚ ਉਲਫਤ, ਮੈਂ ਤੇ ਆਪਣਾ ਨਾਮ ਲਿਖਾ ਰਹੀ ਆ। ਇਬਰਾਹੀਮ ਦੇ ਦਰਦੀਆਂ ਵਿੱਚ ਉਲਫਤ, ਮੈਂ ਤੇ ਆਪਣਾ ਨਾਮ ਲਿਖਾ ਰਹੀ ਆ। ਅੱਲਾਹ ਜ਼ੁਲ ਜਲਾਲ ਦੇ ਪਿਆਰੇ ਖਲੀਲ ਅਲੈਹਿ ਸਲਾਤੁ ਵਸਲਾਮ ਦਾਵਤ ਦਾ ਕੰਮ ਸ਼ੁਰੂ ਫਰਮਾਇਆ, ਆਪਣੇ ਬਾਪ ਦੇ ਸਾਹਮਣੇ, ਕੌਮ ਦੇ ਸਾਹਮਣੇ, ਬਰਾਦਰੀ ਦੇ ਸਾਹਮਣੇ, ਹਾਕਮੇ ਵਕਤ ਦੇ ਸਾਹਮਣੇ। ਹੁਣ ਇਹ ਸਾਰੇ ਮੁਖਾਲਫ ਹੋ ਗਿਆ, ਰੱਬੁਲ ਆਲਮੀਨ ਨੇ ਅੱਗ ਵਿੱਚੋਂ ਬਚਾਇਆ ਆਪਣੇ ਖਲੀਲ ਨੂੰ, ਤੇ ਹੁਣ ਅੱਲਾਹ ਦੇ ਪਿਆਰੇ ਖਲੀਲ ਅਲੈਹਿ ਸਲਾਮ ਨੇ ਹਿਜਰਤ ਕਰਨ ਦਾ ਇਰਾਦਾ ਫਰਮਾ ਲਿਆ। ਨਬੀ ਹਿਜਰਤ ਵੀ ਆਪਣੀ ਮਰਜ਼ੀ ਨਾਲ ਨਹੀਂ ਕਰਦਾ, ਰੱਬ ਦੀ ਮਰਜ਼ੀ ਨਾਲ ਕਰਦਾ। ਜਦੋਂ ਅੱਲਾਹ ਜ਼ੁਲ ਜਲਾਲ ਆਰਡਰ ਫਰਮਾਉਂਦੇ ਨੇ, ਹਿਜਰਤ ਜਨਾਬੇ ਖਲੀਲ ਅਲੈਹਿ ਸਲਾਮ ਕਰਨ ਲੱਗੇ ਨੇ, ਮੰਜ਼ਲ ਬਮੰਜ਼ਲ ਸਫ਼ਰ ਤੈਅ ਕਰਦੇ ਜਾ ਰਹੇ ਨੇ। ਹਾਲਾਂਕਿ ਕਦਮ ਕਦਮ ਤੇ ਇਮਤਿਹਾਨ, ਹਰ ਕਦਮ ਤੇ ਆਜ਼ਮਾਇਸ਼ਾਂ ਅੱਗੇ ਵੀ ਆਈਆਂ ਨੇ, ਅਜੇ ਹੋਰ ਆਜ਼ਮਾਇਸ਼ਾਂ ਇੰਤਜ਼ਾਰ ਕਰ ਰਹੀਆਂ ਸਨ। ਅੱਲਾਹ ਜ਼ੁਲ ਜਲਾਲ ਦੇ ਪਿਆਰੇ ਖਲੀਲ ਅਲੈਹਿ ਸਲਾਤੁ ਵਸਲਾਮ ਚੱਲਦੇ ਜਾ ਰਹੇ ਨੇ, ਚੱਲ ਇੱਕ ਇਲਾਕੇ ਚੋਂ ਗੁਜ਼ਰੇ ਤੇ ਉਸ ਇਲਾਕੇ ਜਾ ਕੇ ਪਤਾ ਲੱਗਾ ਕਿ ਜਿਹੜਾ ਇੱਥੋਂ ਦਾ ਹੁਕਮਰਾਨ ਹੈ, ਬਾਦਸ਼ਾਹ ਹੈ, ਜਿਹੜਾ ਜੋੜਾ ਇਸ ਇਲਾਕੇ ਚੋਂ ਗੁਜ਼ਰੇ, ਖਾਮਨ ਤੇ ਬੀਵੀ, ਅਗਰ ਔਰਤ ਖੂਬਸੂਰਤ ਹੋਵੇ ਉਹਨੂੰ ਆਪਣੇ ਕਬਜ਼ੇ 'ਚ ਲੈ ਲੈਂਦਾ ਤੇ ਖਾਮਦ ਉਹਦੇ ਨੂੰ ਕਤਲ ਕਰਵਾ ਦਿੰਦਾ। ਖਲੀਲ ਅਲੈਹਿ ਸਲਾਮ ਇੰਤਹਾਈ ਪਰੇਸ਼ਾਨ ਕੁਨ ਸੂਰਤ ਹਾਲ ਪੈਦਾ ਹੋ ਚੁੱਕੀ ਹੈ। ਹਜ਼ਰਤ ਖਲੀਲ ਅਲੈਹਿ ਸਲਾਮ ਨੂੰ ਅਲੱਗ ਕਮਰੇ 'ਚ ਠਹਿਰਾਇਆ ਗਿਆ, ਹਜ਼ਰਤ ਮਾਂ ਜੀ ਸਾਰਾ ਨੂੰ ਇਸ ਬਦਬਖਤ ਦੇ ਬੈੱਡਰੂਮ ਤੱਕ ਪਹੁੰਚਾਇਆ ਗਿਆ। ਔਰ ਹਜ਼ਰਤ ਸਾਰਾ ਦੇ ਮੁਤਾਲਿਕ ਮੁਫਸਰੀਨ ਨੇ ਲਿਖਿਆ, ਮਾਂ ਜੀ ਇੰਤਹਾਈ ਖੂਬਸੂਰਤ ਸਨ, ਤੇ ਇਹ ਜ਼ਾਲਿਮ ਮਾਂ ਜੀ ਦੇ ਹੁਸਨ ਤੋਂ ਬੜਾ ਮੁਤਾਸਰ ਹੋਇਆ, ਮਾਂ ਜੀ ਦੀ ਤਰਫੇ ਬੁਰੀ ਨਿਗਾਹ ਨਾਲ ਬੁਰਾ ਕਦਮ ਉਠਾਉਣ ਲੱਗਾ, ਤੇ ਜਦੋਂ ਅਜੇ ਫਾਸਲੇ ਤੇ ਹੀ ਹੈ ਤੇ ਜ਼ਮੀਨ ਤੇ ਡਿੱਗਾ ਤੇ ਸਾਰੇ ਜਿਸਮ ਤੇ ਰਾਸ਼ਾ ਤਾਰੀ ਹੋ ਜਾਂਦਾ, ਥਰ ਥਰ ਕੰਬਣ ਲੱਗ ਪੈਂਦਾ। ਕਹਿਣ ਲੱਗਾ, ਬੀਬੀ ਇੰਜ ਮਾਲੂਮ ਹੁੰਦਾ ਬਈ ਇਹ ਜੋ ਕੁਝ ਹੋਇਆ ਨਾ ਤੇਰੀ ਵਜ੍ਹਾ ਤੋਂ ਹੋਇਆ, ਮੈਂ ਮਾਜ਼ਰਤ ਖਾਵਾਂ, ਮੇਰੇ ਕੋਲ ਗਲਤੀ ਹੋਈ ਹੈ, ਆਈਂਦਾ ਮੈਂ ਵਾਅਦਾ ਕਰਨਾ ਮੈਂ ਤੁਹਾਨੂੰ ਨੁਕਸਾਨ ਨਹੀਂ ਪਹੁੰਚਾਵਾਂਗਾ, ਦੁਆ ਕਰੋ ਮੈਂ ਠੀਕ ਹੋ ਜਾ। ਮਾਂ ਜੀ ਪਰੇਸ਼ਾਨ ਹੋ ਗਈਆਂ, ਯਾ ਅੱਲਾ ਇਹ ਕਮਰੇ 'ਚ ਯਾ ਇਹ ਵੇ ਯਾ ਮੈਂ ਹਾਂ, ਇਹ ਬੇਈਮਾਨ ਮਰ ਗਿਆ, ਨਵਾਂ ਸਿਆਪਾ ਸਾਡੇ ਗੱਲ ਪੈ ਜਾਣਾ, ਨਵੀਂ ਪਰੇਸ਼ਾਨੀ ਵੱਧ ਜਾਣੀ ਹੈ, ਯਾ ਅੱਲਾ ਇਹਨੂੰ ਸਿਹਤ ਦੇ ਦੇ। ਅੱਲਾ ਨੇ ਸਿਹਤ ਦਿੱਤੀ, ਦੁਬਾਰਾ ਉੱਠਿਆ, ਫਿਰ ਮਾਂ ਜੀ ਵੱਲ ਬੜਿਆ, ਦੁਬਾਰਾ ਡਿੱਗਿਆ, ਸੇ ਬਾਰ ਡਿੱਗਿਆ। ਬੇਲਾਖਰ ਇੱਕ ਗੱਲ ਮੈਂ ਇੱਕ ਸੀਰਤ ਦੀ ਕਿਤਾਬ 'ਚ ਪੜ੍ਹੀ ਹੈ, ਕਹਿਣ ਲੱਗਾ ਬੀਬੀ ਇੰਜ ਮਾਲੂਮ ਹੁੰਦਾ ਕਿ ਜਿਹੜਾ ਮੇਰਾ ਮਾਬੂਦ ਹੈ ਨਾ, ਮੇਰਾ ਇਲਾਹ ਹੈ, ਉਹ ਮੇਰੀ ਮਦਦ ਨਹੀਂ ਕਰ ਰਿਹਾ। ਇੰਜ ਜਾਪਦਾ ਕਿਤੇ ਧਿਆਨੇ ਲੱਗਾ, ਕਿਤੇ ਧਿਆਨੇ ਲੱਗਾ। ਤੇ ਬੀਬੀ ਜਿਹੜਾ ਤੇਰਾ ਮਾਬੂਦ ਹੈ, ਕਦਮ ਕਦਮ ਤੇ ਤੇਰੀ ਮਦਦ ਕਰਦਾ ਹੈ ਪਿਆ, ਜਿਹੜਾ ਤੇਰਾ ਮਾਬੂਦ ਹੈ, ਕਦਮ ਕਦਮ ਤੇ ਤੇਰੀ ਮਦਦ ਤੇ ਤੇਰਾ ਤਾਵਨ ਕਰਦਾ ਹੈ ਪਿਆ। ਹੁਣ ਗੱਲ ਤੇ ਇਹਨੂੰ ਸਾਰੀ ਸਮਝ ਆ ਗਈ ਹੈ, ਮਾਂ ਜੀ ਨੂੰ ਇੱਥੋਂ ਆਜ਼ਾਦ ਕੀਤਾ ਤੇ ਨਾਲ ਆਪਣੀ ਬੇਟੀ, ਬਾਅਦ ਨੇ ਬੇਟੀ ਕਿਹਾ ਬਾਅਦ ਨੇ ਲੌਂਡੀ ਕਿਹਾ, ਆਪਣੀ ਬੇਟੀ ਬਤੌਰੇ ਖਾਦਮਾ ਮਾਂ ਜੀ ਦੇ ਨਾਲ ਟੋਰ ਛੱਡੀਏ। ਵਾਹ ਮੇਰੇ ਮਾਲਿਕ, ਮਰਜ਼ੀਆਂ ਤੇਰੀਆਂ। ਹੁਣ ਹਿਜਰਤ ਕਰਕੇ ਵੈਸੇ ਹੀ ਔਲਾਦ ਦੀ ਪਰੇਸ਼ਾਨੀ ਤੇ ਰਹੀ ਹੈ, ਮੰਗਦੇ ਤੇ ਸਾਰੀ ਉਮਰ ਹੀ ਰਹਿਣ, ਪਰ ਜਿੰਨੀ ਦੇਰ ਬੰਦਾ ਬਰਾਦਰੀ 'ਚ ਬੈਠਾ ਹੋਏ ਨਾ, ਇੱਧਰੋਂ ਭਤੀਜੇ ਆ ਗਏ,
ਇਧਰੋਂ ਪਨੇਵੇਂ ਆ ਗਏ, ਇਧਰੋਂ ਗੁਆਂਢੀ ਆ ਗਏ, ਇਧਰੋਂ ਹਮਸਾਏ ਆ ਗਏ, ਤੇ ਜ਼ਿਆਦਾ ਬੰਦੇ ਨੂੰ ਮਹਿਸੂਸ ਨਹੀਂ ਹੁੰਦਾ, ਚਲੋ ਆ ਭਤੀਜੇ ਨੇ, ਇਹ ਵੀ ਮੇਰੇ ਪੁੱਤਰ ਹੀ ਨੇ, ਇਹ ਮੇਰੇ ਪਨੇਵੇਂ ਨੇ, ਇਹ ਵੀ ਮੇਰੇ ਹੀ ਬੇਟੇ ਨੇ। ਤੇ ਹੁਣ ਜਦੋਂ ਹਿਜਰਤ ਕਰਕੇ ਇਕੱਲੇ ਹੀ ਹੋ ਗਏ ਨੇ, ਤੇ ਹੁਣ ਜ਼ਿਆਦਾ ਸ਼ਿੱਦਤ ਨਾਲ ਔਲਾਦ ਦੀ ਕਮੀ ਮਹਿਸੂਸ ਹੋ ਰਹੀ ਹੈ। ਤੇ ਅੱਲਾਹ ਦੀ ਕਸਮ ਹੈ, ਮਾਂ ਜੀ ਸਾਰਾ ਨੇ ਇਖਲਾਸ ਦੀ ਹੱਦ ਮੁਕਾ ਛੱਡੀ ਹੈ। ਇੱਕ ਦਿਨ ਮਾਂ ਜੀ ਸਾਰਾ ਫਰਮਾਉਂਦੀਆਂ ਨੇ, ਹਜ਼ਰਤ ਔਲਾਦ ਨਹੀਂ, ਮੁੱਦਤਾਂ ਬੀਤ ਗਈਆਂ ਨੇ, ਬੁਢਾਪਾ ਗਾਲਿਬ ਆ ਗਿਆ, ਕੋਈ 85 ਸਾਲ ਤਕਰੀਬਨ ਉਮਰ ਹਜ਼ਰਤ ਇਬਰਾਹੀਮ ਅਲੈਹਿਸ ਸਲਾਮ ਦੀ। ਤੇ ਹਜ਼ਰਤ ਅਗਰ ਤੁਸੀਂ ਮੁਨਾਸਬ ਸਮਝੋ ਤੇ ਇਹ ਜਿਹੜੀ ਮੇਰੀ ਖਾਦਮਾ ਲੌਂਡੀ ਏ, ਮੈਂ ਤੁਹਾਡਾ ਨਿਕਾਹ ਇਹਦੇ ਨਾਲ ਨਾ ਕਰਦਿਆਂ। ਔਰ ਇਹ ਕੰਮ ਬੜਾ ਹੀ ਔਖਾ, ਇਹ ਕੰਮ ਸੌਖਾ ਤੁਹਾਨੂੰ ਘੱਟ ਪਤਾ ਹੈ, ਬੀਬੀਆਂ ਨੂੰ ਬਹੁਤਾ ਪਤਾ, ਤੁਹਾਨੂੰ ਸ਼ਾਇਦ ਮੁਸ਼ਕਲ ਨਹੀਂ ਲੱਗਦਾ। ਕੋਈ ਔਰਤ ਇਲਾ ਮਾਸ਼ਾਅੱਲਾ ਕਿ ਜਿਹੜੀ ਆਪਣੇ ਖਾਮਨ ਦਾ ਆਪਣੇ ਹੱਥੀ ਨਿਕਾਹ ਕਰੇ, ਆਪਣੇ ਖਾਮਨ ਦਾ ਆਪਣੇ ਹੱਥੀ ਦੂਸਰਾ ਵਿਆਹ ਕਰੇ, ਬੜਾ ਮੁਸ਼ਕਲ ਮਸਲਾ। ਹਜ਼ਰਤ ਮਾਂ ਜੀ ਸਾਰਾ ਸਲਾਮੁੱਲਾਹ ਅਲੈਹਾ ਫਰਮਾਉਂਦੀਆਂ ਨੇ, ਅੱਲਾ ਦੇ ਪਿਆਰੇ ਨਬੀ ਜੀ, ਮੇਰਾ ਖਿਆਲ ਹੈ ਹਾਜ਼ਰਾ ਨਾ ਤੁਹਾਡਾ ਨਿਕਾਹ ਕਰ ਦੇਈਏ, ਔਲਾਦ ਦੀ ਉਮੀਦ ਤੇ ਹੈ ਹੀ ਸੀ, ਨਿਕਾਹ ਕਰ ਲਿਆ। ਤੇ ਹੁਣ ਔਰ ਸ਼ਿੱਦਤ ਨਾਲ ਅੱਲਾ ਨੂੰ ਅਰਜ਼ ਕਰਦੇ ਨੇ, ਰੱਬੇ ਹਬਲੀ ਮੈਂ ਨਸਾਲਹੀ, ਅਰਸ਼ਾਂ ਵਾਲੇ ਅਰਬਾ ਨੇਕ ਔਲਾਦੀ ਅਤਾ ਫਰਮਾ ਦੇ। ਹੁਣ 86 ਸਾਲਾਂ ਦੀਆਂ ਦੁਆਵਾਂ ਦਾ ਸਿਲਾ ਮਿਲਣ ਲੱਗਾ, ਅੱਲਾ ਨੇ ਪਿਆਰਾ ਇਸਮਾਇਲ ਅਤਾ ਫਰਮਾ ਦਿੱਤਾ ਹੈ। ਮੈਂ ਕੁਰਬਾਨ ਜਾਵਾਂ, ਅਰਸ਼ ਵਾਲੇ ਨੇ ਦੁਆਵਾਂ ਨੂੰ ਰੰਗ ਲਾ ਛੱਡਿਆ ਹੈ, ਕਬੂਲ ਫਰਮਾ ਲਈਆਂ ਨੇ, ਜਨਾਬ ਇਸਮਾਇਲ ਅਤਾ ਫਰਮਾ ਦਿੱਤਾ, ਬੇਟਾ ਵੀ ਦਿੱਤਾ ਤੇ ਨੇਕ ਬੇਟਾ ਅਤਾ ਫਰਮਾਇਆ। ਪਰਵਾਨਿਓ ਕੁਰਾਨ ਦਿਓ, ਹੁਣ ਅੱਲਾਹ ਜ਼ੁਲ ਜਲਾਲ ਨੇ ਅਜੇ ਤੇ ਇਬਰਾਹੀਮ ਨਬੀ ਕੋਲੋਂ ਔਰ ਬੜੇ ਕੰਮ ਲੈਣੇ ਸਨ। ਹੁਣ ਇਹੋ ਹੀ ਬੇਟਾ ਅੱਲਾਹ ਦੇ ਕੁਰਾਨ ਨੇ ਨਕਸ਼ਾ ਖਿੱਚਿਆ, ਫਲਮਾ ਬਾਲਗਾ ਮਾਹੁ ਸਾਇਆ। ਵਾ ਕੁਰਾਨ ਮੈਂ ਤੇਰੀ ਅਜ਼ਮਤ ਤੋਂ ਸਦਕੇ ਜਾਵਾਂ, ਇਮਤਿਹਾਨ ਤੇ ਕਦਮ ਕਦਮ ਤੇ ਅੱਲਾਹ ਨੇ ਲੈਣੇ, ਬੱਚਾ ਰੱਬ ਨੇ ਦਿੱਤਾ ਹੀ ਹੈ ਤੇ ਨਾਲ ਹੀ ਆਰਡਰ ਦੇਤਾ, ਇਹ ਪਿਆਰੇ ਇਬਰਾਹੀਮ ਇੰਜ ਕਰੋ, ਬੇਗਮ ਨੂੰ ਵੀ ਲਵੋ, ਬੱਚੇ ਨੂੰ ਵੀ ਲਵੋ, ਤੇ ਜਿੱਥੇ ਅੱਜ ਬੈਤੁੱਲਾ ਨਾ ਇੱਥੇ ਜਾ ਕੇ ਉਹਨੂੰ ਛੱਡ ਆਓ। ਕਿੱਥੋਂ ਹੁੰਦਾ ਕੋਈ ਸਾਡੇ ਵਰਗਾ, ਉਹ ਆਂਦਾ ਯਾ ਅੱਲਾ ਐਵੇਂ ਉਲਾਮਾ ਹੀ ਲਾਇਆ ਹੀ ਫਿਰ ਨਾ ਦੇਵੇ ਆ, ਬਈ ਦੇ ਕੇ ਇਧਰੋਂ ਬੇਟਾ ਦੇ ਕੇ ਉਧਰੋਂ ਨਾਲ ਹੀ ਹੁਕਮ ਦੇ ਦਿੱਤਾ ਵੀ ਜੰਗਲ 'ਚ ਛੱਡ ਕੇ ਆ, ਤੇ ਫਿਰ ਐਵੇਂ ਸਾਨ ਹੀ ਚਾੜਨਾ ਸੀ, ਫਿਰ ਨਾ ਹੀ ਦੇਵੇ ਆ। ਅੱਲਾ ਦੇ ਪਿਆਰੇ ਖਲੀਲ ਨੇ ਉਫ ਨਹੀਂ ਕੀਤੇ, ਫਰਮਾਇਆ ਇਹਨਾਂ ਮਾਂ ਪੁੱਤਰਾਂ ਨੂੰ ਜੰਗਲ 'ਚ ਛੱਡ ਕੇ ਆ, ਫਰਮਾਇਆ ਸੋਹਣਿਆ ਆਰਡਰ ਤੁਹਾਡਾ ਏ ਤੇ ਇਬਰਾਹੀਮ ਮੰਨ ਕੇ ਦਿਖਾਏਗਾ। ਅੱਲਾ ਦੇ ਖਲੀਲ ਨੇ ਬੀਵੀ ਨੂੰ ਬੱਚੇ ਨੂੰ ਨਾਲ ਲਿਆ, ਤੇ ਜਿੱਥੇ ਅੱਜ ਬੈਤੁੱਲਾ ਇਹਦੇ ਕਰੀਬ ਜਾ ਕੇ ਦੋਵਾਂ ਨੂੰ ਠਹਿਰਾਇਆ, ਥੋੜਾ ਜਿਹਾ ਮਸ਼ਕੀਜ਼ੇ 'ਚ ਪਾਣੀ ਏ ਤੇ ਕੁਝ ਖਜੂਰਾਂ ਨੇ, ਇਹ ਦੇ ਕੇ ਅੱਲਾ ਦੇ ਨਬੀ ਟੁਰਨ ਲੱਗੇ ਨੇ। ਮਾਂ ਜੀ ਆਵਾਜ਼ ਦੇ ਰਹੀਆਂ ਨੇ, ਹਜ਼ਰਤ ਇਹ ਤੇ ਫਰਮਾਓ, ਇਹਨਾਂ ਜੰਗਲਾਂ ਵਿੱਚ ਸਾਨੂੰ ਕਿਉਂ ਛੱਡ ਕੇ ਜਾ ਰਹੇ ਹੋ, ਮੇਰਾ ਕੋਈ ਜੁਰਮ, ਮੇਰਾ ਕੋਈ ਗੁਨਾਹ, ਮੇਰੀ ਕੋਈ ਗਲਤੀ, ਚਲੋ ਮੇਰਾ ਤੇ ਕੋਈ ਕਸੂਰ ਹੋ ਸਕਦਾ ਹੈ, ਇਹ ਦੁੱਧ ਪੀਂਦੇ ਮਾਸੂਮ ਬੱਚੇ ਦਾ ਵਾਲਾ ਕੀ ਕਸੂਰ ਹੈ। ਅੱਲਾ ਦੇ ਖਲੀਲ ਨੇ ਕੋਈ ਜਵਾਬ ਨਹੀਂ ਦਿੱਤਾ, ਮਾਂ ਜੀ ਪਿੱਛੇ ਦੌੜੀਆਂ, ਇੰਜ ਖਲੀਲੁੱਲਾ ਦੇ ਕੰਧੇ ਤੇ ਹੱਥ ਰੱਖਿਆ, ਇਹ ਅੱਲਾਹ ਦੇ ਪਿਆਰੇ ਨਬੀ ਜੀ ਇਹਨਾਂ ਹੀ ਦੱਸ ਜਾਓ, ਆਪਣੀ ਮਰਜ਼ੀ ਨਾਲ ਛੱਡ ਕੇ ਚੱਲਿਓ ਕਿ ਰੱਬ ਦੀ ਮਰਜ਼ੀ ਨਾਲ ਛੱਡ ਕੇ ਜਾ ਰਹੇ ਹੋ। ਤੇ ਖਲੀਲ ਅਲੈਹਿਸ ਸਲਾਮ ਨੇ ਇਸ਼ਾਰਾ ਹੀ ਫਰਮਾਇਆ, ਹਾਂ ਹਾਂ ਹਾਜ਼ਰਾ, ਅੱਲਾਹ ਦੀ ਮਰਜ਼ੀ ਨਾਲ ਛੱਡ ਕੇ ਜਾ ਰਿਹਾ ਵਾਂ, ਬਲਕਿ ਮੈਂ ਤੇ ਕਹਾ ਕਰਨਾ ਵਾਂ। ਖਲੀ
ਜਲੀਲ ਅਲੈਹ ਸਲਾਤੋ ਵਸਲਾਮ ਨੇ ਦਿਲ ਦਿਲ ਵਿੱਚ ਸੋਚਿਆ ਤੇ ਹੋਏਗਾ, ਹਾਜ਼ਰਾ ਵਾਲਾ ਮੇਰਾ ਵੀ ਦਿਲ ਕਰਦਾ, ਮੈਂ ਪੁੱਤਰ ਮੰਗ ਮੰਗ ਕੇ ਰੱਬ ਕੋਲੋਂ ਲਿਆ ਏ, ਤਰਲੇ ਕਰ ਕਰਕੇ ਅੱਲਾ ਕੋਲੋਂ ਬੇਟਾ ਹਾਸਲ ਕੀਤਾ, ਹਾਜ਼ਰਾ ਅਜੇ ਤੇ ਮੈਂ ਪੁੱਤਰ ਦੇ ਚਾਹ ਵੀ ਨਹੀਂ ਪੂਰੇ ਕਰ ਸਕਿਆ, ਅਜੇ ਤੇ ਮੈਂ ਬੇਟੇ ਨੂੰ ਉਂਗਲੀ ਨਾਲ ਲਾ ਕੇ ਟੁਰਨ ਦੇ ਵੱਲ ਵੀ ਨਹੀਂ ਸਿਖਾ ਸਕਿਆ, ਹਾਜ਼ਰਾ ਅਜੇ ਤੇ ਮੈਂ ਇਸਮਾਈਲ ਨੂੰ ਚੁੱਕ ਕੇ ਲੋਰੀਆਂ ਵੀ ਨਹੀਂ ਦੇ ਸਕਿਆ, ਭਲਾ ਮੇਰਾ ਵੀ ਦਿਲ ਕਰਦਾ ਕਿ ਮੈਂ ਜੰਗਲਾਂ ਚ ਬੇਟੇ ਨੂੰ ਛੱਡ ਜਾਵਾਂ, ਹਾਜ਼ਰਾ ਆਪਣੀ ਮਰਜ਼ੀ ਨਾਲ ਨਹੀਂ ਕਾਇਨਾਤ ਦੇ ਰੱਬ ਦੀ ਮਰਜ਼ੀ ਨਾਲ ਛੱਡ ਕੇ ਜਾ ਰਿਹਾ ਵਾਂ, ਵਾ ਅੰਮਾ ਮੈਂ ਤੇਰੀ ਕੁਵਤ ਇਮਾਨੀ ਤੋਂ ਸਦਕੇ ਫਰਮਾਂਦੀਆਂ ਨੇ ਹਜ਼ਰਤ ਅੱਲਾ ਦੀ ਮਰਜ਼ੀ ਨਾਲ ਛੱਡ ਕੇ ਜਾ ਰਹੇ ਹੋ, ਫਿਰ ਬੇਸ਼ੱਕ ਚਲੇ ਜਾਓ, ਸਾਡਾ ਰੱਬ ਸਾਨੂੰ ਕਦੀ ਜ਼ਾਇਆ ਨਹੀਂ ਕਰੇਗਾ, ਅੱਲਾ ਸਾਡਾ ਸਾਨੂੰ ਜ਼ਾਇਆ ਨਹੀਂ ਕਰੇਗਾ। ਇਹਨਾਂ ਨੂੰ ਛੱਡ ਕੇ ਨਾ ਆਪ ਤਸ਼ਰੀਫ ਲੈ ਜਾ ਰਹੇ ਨੇ, ਉਹ ਖਿਆੜੇ ਵਾਲਿਓ ਔਲਾਦਾਂ ਔਲਾਦਾਂ ਹੀ ਹੁੰਦੀਆਂ ਨੇ, ਇੰਜ ਪਹਾੜ ਤੋਂ ਓਹਲੇ ਹੋ ਗਏ, ਅੱਲਾ ਦੇ ਖਲੀਲ ਨੇ ਆਸਮਾਨਾਂ ਵੱਲ ਨਿਗਾਹਾਂ ਉਠਾ ਲਈਆਂ, ਕੁਰਾਨ ਨੇ ਬੜਾ ਪਿਆਰਾ ਨਕਸ਼ਾ ਖਿੱਚਿਆ, ਰੱਬਨਾ ਇੰਨੀ ਅਸਕੰਤੋ ਮਿਨ اللهم يشكرون الله ਤੁਹਾਡੇ ਆਰਡਰ ਤੇ ਹੁਕਮ ਨਾਲ ਮੈਂ ਆਪਣੇ ਪੁੱਤਰ ਨੂੰ ਆਪਣੀ ਬੀਵੀ ਨੂੰ ਜੰਗਲਾਂ ਚ ਛੱਡ ਕੇ ਜਾ ਰਿਹਾ ਵਾਂ, ਇੱਕ ਗੱਲ ਸੁਣਿਓ ਨੋਟ ਕਰਨ ਵਾਲੀਏ, ਫਿਰ ਰੱਬ ਦੇ ਸਿਰੇ ਇਹਸਾਨ ਨਹੀਂ ਚਾੜਿਆ, ਯਾ ਅੱਲਾ ਵੇਖੀ ਕਿਤੇ ਇਹਨਾਂ ਨੂੰ ਭੁੱਖਿਆ ਹੀ ਨਾ ਮਾਰ ਛੱਡੀ, ਅੱਲਾ ਇਹਨਾਂ ਨੂੰ ਪਿਆਸਿਆ ਹੀ ਨਾ ਮਾਰ ਛੱਡੀ, ਇਹ ਵੀ ਨਹੀਂ ਆਖਿਆ। ਸਭ ਤੋਂ ਪਹਿਲੀ ਦੁਆ ਕਰਦੇ ਨੇ ਰੱਬਨਾ ਲਿਓ ਕੀ ਮੁਸਲਾ ਤਾ, ਅੱਲਾ ਮੈਂ ਛੱਡ ਕੇ ਜਾ ਰਿਹਾ, ਇਹਨਾਂ ਨੂੰ ਨਿਮਾਜ਼ੀ ਰੱਖੀ, ਕੀ ਰੱਖੀ, ਅੱਲਾ ਇਹਨਾਂ ਨੂੰ ਨਿਮਾਜ਼ੀ ਰੱਖੇ, ਫਜਾਲ ਅਫਦਤ ਮਿਨਨਾਸ ਤਹਵੀ ਇਲੈਹਿਮ, ਅੱਲਾ ਲੋਕਾਂ ਦੇ ਦਿਲ ਇਧਰ ਨੂੰ ਫੇਰ ਦੇ, ਤੇ ਆਖਰ ਤੇ ਜਾ ਕੇ ਹੁਣ ਦੁਆ ਕੀਤੀ ਕੀ ਵਰਜ਼ੁਕਹੁਮ ਮਿਨ ਸਮਰਾਤ। ਇਹ ਤੇ ਪਤਾ ਸੀ ਪਹਾੜੀ ਇਲਾਕਾ, ਮੂੰਜੀ ਇੱਥੇ ਨਹੀਂ ਹੋਣੀ, ਕਣਕ ਇੱਥੇ ਨਹੀਂ ਹੋਣੀ, ਮਕਈ ਇੱਥੇ ਨਹੀਂ ਹੋਣੀ, ਤੇ ਦੁਆ ਹੀ ਖਲੀਲ ਨੇ ਕਿੱਡੀ ਪਿਆਰੀ ਕੀਤੀ, ਵਰਜ਼ੁਕਹੁਮ ਮਿਨ ਸਮਰਾਤ, ਸੋਹਣਿਆ ਇਹਨਾਂ ਨੂੰ ਰਿਜ਼ਕ ਫਲਾਂ ਦਾ ਦੇਵੀ, ਰਿਜ਼ਕ ਫਲਾਂ ਦਾ ਦੇਵੇ। ਔਰ ਜਾਓ ਖਿਆੜੇ ਵਾਲਿਓ, ਅੱਲਾ ਤੁਹਾਨੂੰ ਸਾਰਿਆਂ ਨੂੰ ਮੱਕੇ ਲੈ ਜਾ, ਹੌਲੀ ਹੌਲੀ ਆਮੀਨ ਆਉਂਦੇ ਹੋ, ਮਹਿੰਗਾਈ ਬੜੀ ਹੋ ਗਈ ਹੈ, ਕਿਤੇ ਕਬੂਲ ਹੀ ਨਾ ਹੋ ਜਾਓ, ਆਮੀਨ ਤੇ ਕਹਿ ਛੱਡੋ, ਆਮੀਨ ਕਹਿ ਦਿਓ, ਰੱਬ ਪੈਸੇ ਵੀ ਆਪੇ ਹੀ ਅਤਾ ਕਰ ਛੱਡੇਗਾ, ਅਸਬਾਬ ਆਪੇ ਹੀ ਪੈਦਾ ਫਰਮਾ ਦੇਗਾ। ਉਹ ਖੁਦਾ ਦੀ ਕਸਮੇ ਖਲੀਲ ਦੀਆਂ ਦੁਆਵਾਂ ਨੇ ਰੰਗ ਲਾਇਆ, ਅੱਜ ਜਾ ਮੱਕੇ ਦੀ ਮੰਡੀ ਦਾ ਜਾ ਕੇ ਨਜ਼ਾਰਾ ਕਰ, ਮੱਕੇ ਦੀ ਮੰਡੀ ਨੂੰ ਜਾ ਕੇ ਵੇਖ, ਉਹ ਸੁਬਾ ਦਾ ਸੂਰਜ ਬਾਤ ਵਿੱਚ ਚੜਦਾ, ਔਰ ਪੂਰੀ ਦੁਨੀਆ ਤੇ ਆਲਾ ਤਰੀਨ ਹਰ ਮੁਲਕ ਦਾ ਫਲ ਮੱਕੇ ਦੀ ਮੰਡੀ ਚ ਪਹਿਲਾਂ ਪਹੁੰਚ ਜਾਂਦਾ ਹੈ। ਵਰਜ਼ੁਕਹੁਮ ਮਿਨ ਸਮਰਾਤ, ਅੱਲਾ ਇਹਨਾਂ ਨੂੰ ਰਿਜ਼ਕ ਦੇ ਨਹੀਂ ਤੇ ਫਲਾਂ ਦਾ ਦੇਵੇ, ਵਰਜ਼ੁਕਹੁਮ ਮਿਨ ਸਮਰਾਤ ਲਅੱਲਹੁਮ ਯਸ਼ਕੁਰੂਨ।
ਘਰ ਅੱਲਾਹ ਜ਼ੁਲ ਜਲਾਲ ਦੇ ਪਿਆਰੇ ਖਲੀਲ ਨੇ ਉਸ ਘਰ ਦੇ ਲਾਗੇ ਬੈਠਾ ਦਿੱਤਾ, ਦੁਆਵਾਂ ਵੀ ਫਰਮਾ ਦਿੱਤੀਆਂ ਨੇ। ਹੁਣ ਹਾਲਾਤ ਬਦਲੇ, ਦਿਨ ਤੇ ਦਿਨ ਗੁਜ਼ਰਦੇ ਜਾ ਰਹੇ ਨੇ, ਅਜੇ ਅੱਲਾਹ ਨੇ ਆਪਣੇ ਖਲੀਲ ਕੋਲੋਂ ਔਰ ਵੀ ਕੰਮ ਲੈਣੇ ਸਨ। ਹੁਣ ਬੇਟਾ ਜਵਾਨ ਹੋ ਗਿਆ, ਕੁਰਬਾਨ ਜਾਵਾ, ਬੇਟਾ ਜਵਾਨ ਹੋ ਗਿਆ ਤੇ ਪਿਆਰੇ ਇਬਰਾਹੀਮ, ਹੁਣ ਇੱਕ ਕੰਮ ਮੈਂ ਤੇਰੇ ਕੋਲੋਂ ਹੋਰ ਕਰਵਾਉਣਾ। ਜੀ ਆਰਡਰ ਫਰਮਾਇਆ, ਘਰ ਮੇਰਾ ਬਣਾ ਦੇ। ਕਿਸੇ ਦਾ ਘਰ ਕੋਈ ਮਿਸਤਰੀ, ਕਿਸੇ ਇਲਾਕੇ ਦੇ MPA MNA, ਕਿਸੇ ਵਡੇਰੇ ਦਾ ਸਰਮਾਇਆਦਾਰ ਦਾ ਮਕਾਨ ਬਣਾਏ, ਕੋਠੀ ਬਣਾਏ, ਬੰਗਲਾ ਬਣਾਏ, ਉਹ ਕਹਿੰਦਾ ਜਨਾਬ ਫਲਾਂ ਸਾਹਿਬ ਦੀ ਕੋਠੀ ਮੈਂ ਬਣਾਈ ਹੈ, ਫਲਾਣੇ ਦਾ ਮਕਾਨ ਮੈਂ ਤਿਆਰ ਕੀਤਾ। ਖਲੀਲ, ਤੁਹਾਡੀ ਅਜ਼ਮਤ ਤੋਂ ਸਦਕੇ ਜਿਨ੍ਹਾਂ ਕੋਲੋਂ ਰੱਬ ਨੇ ਆਪਣੇ ਘਰ ਦੀ ਤਾਮੀਰ ਦਾ ਕੰਮ ਲਿਆ, ਮੇਰਾ ਘਰ ਬਣਾ ਦਿਓ। ਤੇ ਦੋਵੇਂ ਪਿਓ ਪੁੱਤਰ ਅੱਲਾ ਦਾ ਘਰ ਬਣਾਉਣ ਡਿਆ ਨੇ। ਔਰ ਕੈਸਾ ਮੰਜ਼ਰ ਹੋਏਗਾ, ਪਿਓ ਪੱਥਰ ਲਾਉਂਦਾ ਪਿਆ ਤੇ ਪੁੱਤਰ ਫੜਾਉਂਦਾ ਪਿਆ, ਬਾਪ ਪੱਥਰ ਲਗਾ ਰਿਹਾ ਤੇ ਬੇਟਾ ਪੱਥਰ ਫੜਾ ਰਿਹਾ, ਅੱਲਾ ਦਾ ਘਰ ਮੁਕੰਮਲ ਹੋ ਗਿਆ। ਤੇ ਸੋਹਣਿਆ ਹੁਣ ਕੀ ਆਰਡਰ ਹੈ? ਫਰਮਾਇਆ ਇੱਕ ਹੋਰ ਗੱਲ ਰਹਿ ਗਈ ਹੈ, ਵਅਜ਼ਨ ਫਿਨਾਸੇ وَأَذِّنْ فِي النَّاسِ بِالْحَجِّ يَأْتُوكَ رِجَالًا وَعَلَى كُلِّ زَامِرٍ يَأْتِينَ مِنْ كُلِّ فَجٍّ عَمِيقٍ ਇਹ ਮੇਰੇ ਖਲੀਲ ਹੁਣ ਆਵਾਜ਼ ਦਿਓ, ਘਰ ਬਣ ਗਿਆ ਤੇ ਹੁਣ ਇਹਨੂੰ ਆਬਾਦ ਕਰਨਾ, ਲੋਕਾਂ ਨੂੰ ਆਖੋ ਇਹਦਾ ਤਵਾਫ ਕਰਨ, ਆ ਕੇ ਹੱਜ ਕਰਨ। ਯਾ ਅੱਲਾ ਆਵਾਜ਼ ਤੇ ਮੈਂ ਦੇ ਦਿਆਂਗਾ, ਮੈਂ ਤੇ ਮੰਨਣ ਵਾਲਿਆਂ ਚੋਂ ਹਾਂ, ਆਵਾਜ਼ ਮੈਂ ਦੇ ਦਿਆਂਗਾ, ਪਰ ਸੋਹਣਿਆ ਜੰਗਲ ਪਹਾੜ ਮੇਰੀ ਆਵਾਜ਼ ਕਿੱਲੇ ਤੱਕ ਜਾਏਗੀ, ਦੂ ਚੌਂ ਕਿੱਲਿਆਂ ਤੱਕ ਜਾਏਗੀ, ਬਹੁਤੀ ਗਈ ਤੇ ਮੁਰੱਬੇ ਤੱਕ ਟੁਰ ਜਾਏਗੀ, ਹੋਰ ਵਧੀ ਤੇ ਦੋ ਚਾਰ ਮੁਰੱਬੇ ਤੱਕ ਟੁਰ ਜਾਏਗੀ। ਯਾ ਅੱਲਾ ਇਹਨਾਂ ਪਹਾੜਾਂ 'ਚ ਮੇਰੀ ਆਵਾਜ਼ ਟਕਰਾ ਕੇ ਵਾਪਸ ਆ ਜਾਏਗੀ, ਆਵਾਜ਼ ਤੇ ਮੈਂ ਦੇ ਦਿਆਂਗਾ। ਫਰਮਾਇਆ ਇਹ ਤੇਰੇ ਸੋਚਣ ਵਾਲੀ ਗੱਲ ਨਹੀਂ, ਆਵਾਜ਼ ਦੇਣਾ ਤੁਹਾਡਾ ਕੰਮ ਏ, ਪਹੁੰਚਾ ਦੇਣਾ ਸਾਡਾ ਕੰਮ ਏ। ਔਰ ਪਤਾ ਜੇ ਕਿੱਥੋਂ ਤੱਕ ਪਹੁੰਚਾਈਏ, ਸੁਭਾਨ ਅੱਲਾ, ਕਿਆਮਤ ਦੀਆਂ ਕੰਧਾਂ ਤੱਕ, ਜਿਹਨੂੰ ਜਿਹਨੂੰ ਹੱਜ, ਜਿਹਨੂੰ ਜਿਹਨੂੰ ਕਾਬੇ ਦੀ ਹਾਜ਼ਰੀ ਨਸੀਬ ਹੋਣੀ ਸੀ, ਉਹਨੇ ਆਖਿਆ ਲੱਭੈਕ। ਸਾਡੇ ਚੋਂ ਪਤਾ ਨਹੀਂ ਕਿੰਨੇ ਲੱਭੈਕ ਆਖਿਆ, ਤੇ ਖੁਰੇ ਅਸੀਂ ਤੇ ਸੁੱਤੇ ਹੀ ਰਹਿ ਗਏ ਹਾਂ। ਕਿੰਨੇ ਲੱਭੈਕ ਆਖਿਆ, ਕਿੰਨੇ ਨਹੀਂ ਆਖਿਆ ਲੱਭੈਕ, ਤੇ ਜੇ ਲੱਭੈਕ ਆਖੇ ਹੀ ਨਾ ਤੇ ਫਿਰ ਜਾ ਕੇ ਹੀ ਰਹਿਣਾ। ਫਿਰ ਇੱਕ ਵਡੇਰੇ ਮਾਂ ਜੀ ਨੇ ਬੈਤੁੱਲਾ ਦਾ ਤਵਾਫ ਕਰਨ ਡਿਆ ਨੇ, ਟੁਰਿਆ ਜਾਂਦਾ ਨਹੀਂ। ਔਰ ਤੁਹਾਨੂੰ ਪਤਾ ਵੈਸੇ ਵੀ ਅਸੀਂ ਖੈਰ ਨਾਲ ਉਦੋਂ ਹੀ ਘਾਲਨੇ ਆ ਬਜ਼ੁਰਗਾਂ ਨੂੰ ਜਦੋਂ ਗਿੱਟਿਓਂ ਗੋਡਿਓਂ ਰਹਿ ਜਾਂਦੇ, ਜਾਓ ਅੱਲਾ ਸਪੁਰਦ ਹੱਜ ਕਰੋ, ਬਚ ਗਿਆ ਤੇ ਆ ਜਾ, ਜੇ ਨਹੀਂ ਤੇ ਫਿਰ ਮੱਕੇ ਨਾਲੋਂ ਚੰਗੀ ਜ਼ਮੀਨ ਕਿਹੜੀ ਹੋ ਸਕਦੀ। ਮਾਂ ਜੀ ਵਡੇਰੇ ਟੁਰਿਆ ਜਾਂਦਾ ਨਹੀਂ, ਭੱਟੀ ਸਾਹਿਬ ਟੁਰਿਆ ਜਾਂਦਾ ਨਹੀਂ, ਤੇ ਟੁਰਦੇ ਨੇ ਫਿਰ ਬਹਿ ਜਾਂਦੇ ਨੇ, ਫਿਰ ਟੁਰਦੇ ਨੇ ਫਿਰ ਬਹਿ ਜਾਂਦੇ ਨੇ। ਕੋਲ ਮੌਲਨਾ ਅਸ਼ਰਫ ਸਾਹਿਬ ਜੈਸਾ ਕੋਈ ਮੁੰਡਾ ਬੱਚਾ, ਉਹਨੇ ਆਖਿਆ ਮਾਂ ਜੀ ਟੁਰਿਆ ਤੁਹਾਡੇ ਕੋਲ ਨਹੀਂ ਜਾਂਦਾ, ਤੇ ਨਹੀਂ ਸੀ ਆਉਣਾ। ਤੇ ਮਾਂ ਠੰਡਾ ਹੌਕਾ ਭਰ ਕੇ ਆਉਂਦੀ ਏ, ਵੇ ਪੁੱਤਰਾ ਹੋਰੇ ਕਿਹੜੇ ਵੇਲੇ ਲੱਭੈਕ ਕਹਿ ਬੈਠੀ ਆ, ਹੋਰੇ ਕਿਹੜੇ ਵੇਲੇ ਲੱਭੈਕ ਕਹਿ ਬੈਠੀ ਆ, ਆਉਣਾ ਤੇ ਪੈਣਾ ਹੀ ਸੀ ਨਾ, ਹਾਜ਼ਰੀਆਂ ਤੇ ਦੇਣੀਆਂ ਹੀ ਪੈਣੀਆਂ ਸਨ। ਅੱਲਾ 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 ਫਰਮਾਉਂਦੇ ਨੇ, ਆਵਾਜ਼ ਦੇਣਾ ਤੁਹਾਡਾ ਕੰਮ ਏ, ਪਹੁੰਚਾ ਦੇਣਾ ਸਾਡਾ ਕੰਮ ਏ। ਔਰ ਵੇਖ ਲੈ ਹਾਂ, ਅੱਜ ਦੁਨੀਆ ਦੇ ਚੱਪੇ ਚੱਪੇ ਤੋਂ ਹਰ ਬੰਦਾ ਚਾਹੁੰਦਾ, ਹਰ ਬੰਦਾ ਚਾਹੁੰਦਾ, ਅਮੀਰ ਤੇ ਤਾਂ ਵੀ, ਗਰੀਬ ਤੇ ਤਾਂ ਵੀ, ਆਲਾ ਤੇ ਤਾਂ ਵੀ, ਅਦਨਾ ਤੇ ਤਾਂ ਵੀ, ਹਾਕਮੇ ਤੇ ਤਾਂ ਵੀ, ਮੈਂ
ਹਕੂਮਤ ਤਾਂ ਵੀ ਰਾਈਏ ਤੇ ਤਾਂ ਰਿਆਇਆ ਤੇ ਤਾਂ ਹਰ ਬੰਦੇ ਦਾ ਜੀ ਕਰਦਾ ਅੱਲਾ ਤੇਰੇ ਘਰ ਦੀ ਜ਼ਿਆਰਤ ਨਸੀਬ ਹੋ ਜਾ। ਆ ਮਾੜੇ ਮਾੜੇ ਗਰੀਬ ਗਰੀਬ ਬੰਦੇ ਆ ਟੋਕਰੀ ਉਠਾਉਣ ਵਾਲਾ ਰੇੜੀ ਲਾਉਣ ਵਾਲਾ ਉਹਨੇ ਇਹੋ ਜਿਹੀ ਕਮੇਟੀ ਪਾਈ ਹੈ ਕਾਹਦੇ ਲਈ? ਇਹੋ ਜਿਹੀ ਮੈਂ ਉਮਰਾ ਕਰਨ ਜਾਣਾ, ਜਿੰਨੇ ਚਿਰ ਨੂੰ ਕਮੇਟੀ ਨਿਕਲਦੀ ਹੈ ਉਹਨੇ ਚਿਰ ਨੂੰ 20,000 ਕਿਰਾਇਆ ਹੋਰ ਵੱਧ ਜਾਂਦਾ ਹੈ। ਜਿੰਨੇ ਚਿਰ ਨੂੰ ਕਮੇਟੀ ਨਿਕਲਦੀ ਹੈ ਉਨੀ ਦੇਰ ਨੂੰ ਟਿਕਟ ਹੋਰ ਵੱਧ ਜਾਂਦਾ, ਪਰ ਜੇ ਕਿਸਮਤ ਵਿੱਚ ਲਿਖਿਆ ਤੇ ਫਿਰ ਰੱਬ ਨੇ ਹਾਜ਼ਰੀਆਂ ਦੇ ਕੇ ਆਪਣੇ ਬੰਦੇ ਦੀਆਂ ਕਬੂਲ ਵੀ ਫਰਮਾਨੀਆਂ ਨੇ। ਹਰ ਬੰਦਾ ਤਰਸਦਾ ਤੇ ਤੜਪਦਾ ਔਰ ਸ਼ਮਸ਼ਾਨ ਵੀ ਤੜਪ ਉੱਠਿਆ ਅੱਲਾਹ ਦੀ ਕਬਰ ਨੂੰ ਮੁਨੱਵਰ ਫਰਮਾਏ। ਬੜੀ ਆਪਣੀ ਅਕੀਦਤ ਤੇ ਮੁਹੱਬਤ ਦਾ ਇਜ਼ਹਾਰ ਕਰਦੇ ਨੇ। ਅੱਲਾ ਮੁੱਦਤ ਗੁਜ਼ਰੀ ਆ ਸਿੱਖ ਦਿਆਂ ਨੂੰ ਜੋਗੀ ਸਾਂਗ ਬਣਾਉਣ ਨੂੰ ਜੀ ਕਰਦਾ। ਨਾਰਾ ਤਕਬੀਰ, ਨਾਰਾ ਤਕਬੀਰ, ਸ਼ਾਨੇ ਮੱਕਾ ਮਦੀਨਾ, ਅੱਲਾ ਮੁੱਦਤ ਗੁਜ਼ਰੀ ਆ ਸਿੱਖ ਦਿਆਂ ਨੂੰ ਜੋਗੀ ਸਾਂਗ ਬਣਾਉਣ ਨੂੰ ਜੀ ਕਰਦਾ ਤੇ ਤੇਰੇ ਘਰ ਦੇ ਦਵਾਲੇ ਫਿਰ ਫਿਰ ਕੇ ਤੇਰੇ ਘਰ ਦੇ ਦਵਾਲੇ ਨਸ ਨਸ ਕੇ ਮੇਰਾ ਫੇਰੀਆਂ ਪਾਉਣ ਨੂੰ ਜੀ ਕਰਦਾ। ਅੱਲਾ ਤੇਰਾ ਘਰ ਵੇਖਾਂ ਤੇਰਾ ਦਰ ਵੇਖਾਂ, ਤੇਰਾ ਘਰ ਵੇਖਾਂ ਤੇਰਾ ਦਰ ਵੇਖਾਂ, ਤੇਰੇ ਦਰ ਵਿੱਚ ਰੱਖ ਰੱਖ ਸਰ ਵੇਖਾਂ, ਤੇ ਜਿੱਥੇ ਇੱਕ ਨਮਾਜ਼ ਦੀ ਲੱਖ ਬਣਦੀ ਉੱਥੇ ਉਮਰਾ ਨਗਾਨ ਨੂੰ ਜੀ ਕਰਦਾ। ਸਫਾ ਮਰਵਾ ਤੇਰੇ ਸ਼ਾਇਰ ਨੇ, ਸਫਾ ਮਰਵਾ ਤੇਰੇ ਸ਼ਾਇਰ ਨੇ, ਇਹਨਾਂ ਦੋਵਾਂ ਵਿੱਚ ਮੰਗਿਆ ਏ ਸ਼ਾਇਰ ਨੇ। ਅੰਮਾ ਹਾਜਰਾ ਵਾਂਗੂ ਬੇਸਬਰੀ ਨਾਲ ਫੇਰੀਆਂ ਪਾਨ ਨੂੰ ਜੀ ਕਰਦਾ। ਲੱਖਾਂ ਪਾਪ ਕਮਾ ਬੈਠਾ ਵਾ ਹੱਜ ਕਰਕੇ, ਲੱਖਾਂ ਪਾਪ ਕਮਾ ਬੈਠਾ ਵਾ ਹੱਜ ਕਰਕੇ, ਸ਼ਰਮਿੰਦਾ ਵਾ ਮੰਦੜੇ ਚੱਜ ਕਰਕੇ, ਹੁਣ ਪੱਲਾ ਚੁੱਕ ਕੇ ਕਾਬੇ ਦੇ ਸੀਨੇ ਤੋਂ, ਪੱਲਾ ਚੁੱਕ ਕੇ ਕਾਬੇ ਦੇ ਸੀਨੇ ਤੋਂ ਸੀਨਾ ਨਾਲ ਲਗਾਨ ਨੂੰ ਜੀ ਕਰਦਾ। ਪੱਲਾ ਚੁੱਕ ਕੇ ਕਾਬੇ ਦੇ ਸੀਨੇ ਤੋਂ ਸੀਨਾ ਨਾਲ ਲਗਾਨ ਨੂੰ ਜੀ ਕਰਦਾ। ਤੇ ਸੋਹਣਿਆ ਰੱਬਾ ਮੇਰਾ ਜੀ ਕਿਰਦਾ, ਮੇਰਾ ਦਿਲ ਕਿਰਦਾ, ਉਹ ਸਾਵਾ ਗੁੰਬਦ ਅੱਖੀਆਂ ਦੇ ਵਿੱਚ ਫਿਰਦਾ। ਮੇਰਾ ਜੀ ਕਿਰਦਾ, ਮੇਰਾ ਦਿਲ ਕਿਰਦਾ, ਉਹ ਸਾਵਾ ਗੁੰਬਦ ਅੱਖੀਆਂ ਦੇ ਵਿੱਚ ਫਿਰਦਾ। ਜਿੰਨੇ ਸਾਰੀ ਦੁਨੀਆ ਢਾਰ ਦਿੱਤੀ ਮੇਰਾ ਵੀ ਠੰਡ ਪਹਾਨ ਨੂੰ ਜੀ ਕਰਦਾ। ਅੱਲਾ ਸੱਚਿਆ ਇੱਕੋਈ ਫਰਿਆਦ ਮੇਰੀ, ਅੱਲਾ ਸੱਚਿਆਈ ਕੋਈ ਫਰਿਆਦ ਮੇਰੀ, ਕਰ ਦੇ ਪੂਰੀ ਆਸ ਮੁਰਾਦ ਮੇਰੀ, ਆਮੀਨ ਕਹਿ ਦੇ। ਅੱਲਾ ਸੱਚਿਆਈ ਕੋਈ ਫਰਿਆਦ ਸਾਡੀ, ਕਰ ਦੇ ਪੂਰੀ ਆਸ ਮੁਰਾਦ ਸਾਡੀ, ਤੇਰੇ ਪਾਕ ਨਬੀ ਤੋਂ ਮੈਂ ਸਦਕੇ ਜਾਂ, ਬਸ ਸਦਕੇ ਜਾਨ ਨੂੰ ਜੀ ਕਰਦਾ। ਅੱਲਾਹੁ ਜ਼ੁਲ ਜਲਾਲ
ਵਿਸਾਲ ਨੇ ਖਲੀਲ ਅਲੈਹਿਸ ਸਲਾਮ ਕੋਲੋਂ ਕੰਮ ਲਿਆ, ਬੈਤੁੱਲਾ ਦੀ ਤਾਮੀਰ ਕਰਵਾਈ, ਹਜ ਵਾਸਤੇ ਐਲਾਨ ਕਰਵਾਇਆ। ਫਿਰ ਦੁਨੀਆ ਉਦੋਂ ਤੋਂ ਲਾ ਕੇ ਢੁਕਣ ਡਈ ਹੈ, ਬਲਕਿ ਸਾਰੀ ਕਾਇਨਾਤ ਦੇ ਇਮਾਮ ਜਨਾਬ ਮੁਹੰਮਦ ਸੱਲੱਲਾਹੁ ਅਲੈਹ ਵਸੱਲਮ, ਜਿੱਥੇ ਤੇਰੇ ਪਾਕ ਪੈਗੰਬਰ ਲੇਟੇ ਨੇ, ਉਹਨਾਂ ਦੇ ਰੋਜ਼ਾ ਪਾਕ ਤੇ ਕਰੋੜਾਂ ਰਹਿਮਤਾਂ ਨਾਜ਼ਲ ਫਰਮਾਨ। ਕੈਸਾ ਪਿਆਰਾ ਮੰਜ਼ਰ ਹੋਏਗਾ ਮੇਰੇ ਆਕਾ, ਕਮੋ ਬੇ 1,40,000 ਸਹਾਬਾ ਦੇ ਨਾਲ ਹੱਜ ਪੈ ਕਰਦੇ ਨੇ। ਹਜ਼ੂਰ ਤਸ਼ਰੀਫ ਲਿਆ ਰਹੇ ਨੇ, ਕੈਸਾ ਮੰਜ਼ਰ ਹੋਏਗਾ ਕਿ ਸਾਰਿਆਂ ਨੇ ਇੱਕ ਚਾਦਰ ਲੱਕ ਬੰਨੀ ਏ ਤੇ ਇੱਕ ਚਿੱਟੀ ਚਾਦਰ ਗਲੇ ਵਿੱਚ ਲਪੇਟੀ ਏ। ਓਏ ਹਾਜੀਆ, ਓਏ ਹਾਜੀਆ, ਆ ਜਿਹੜੀ ਚਾਦਰ ਲੱਕ ਬੰਨੀ ਆ ਇੱਕ ਗਲੇ 'ਚ ਲਪੇਟੀ ਏ, ਇਹ ਤੈਨੂੰ ਤੇਰੀ ਮੌਤ ਦਾ ਸਫ਼ਰ ਵੀ ਯਾਦ ਕਰਵਾ ਰਹੀ ਏ। ਦੁਨੀਆ ਤੋਂ ਹੁਣ ਮੱਕੇ ਜਾ ਰਿਹਾ ਤੇ ਇਹ ਕੋਈ ਚਾਦਰਾਂ ਦੋ, ਇੱਕ ਲੱਕ ਨਾ ਤੇ ਇੱਕ ਗਲੇ ਵਿੱਚ, ਤੇ ਜਦੋਂ ਦੁਨੀਆ ਦਾ ਸਫ਼ਰ ਮੁਕਾ ਨਹੀਂ, ਆਹੋ ਹੀ ਦੋ ਤਿੰਨ ਚਾਦਰਾਂ ਤੇਰੇ ਕੰਮ ਆਉਣੀਆਂ ਨੇ। ਬੰਦਾ ਜਾ ਰਿਹਾ, ਨਬੀ ਦੇ ਗੁਲਾਮਾਂ ਨੇ ਇਹਰਾਮ ਬੰਨੇ ਨੇ ਤੇ ਕਿਆਦਤ ਕਾਫਲੇ ਦੀ, ਅੱਜ ਅਸੀਂ ਆਨੇ ਆ ਫਲਾਣੇ ਕਾਫਲੇ ਦਾ ਮੁਅੱਲਮ, ਫਲਾਣਾ ਖਤੀਬ ਏ, ਫਲਾਣੇ ਦਾ ਮੁਅੱਲਮ, ਫਲਾਂ ਆਲਮੇ ਦੀਨ ਏ, ਫਲਾਂ ਕਾਫਲੇ ਦਾ ਮੁਅੱਲਮ, ਫਲਾਂ ਸ਼ੈਖੁਲ ਹਦੀਸ ਏ। ਔਰ ਮੈਂ ਕੁਰਬਾਨ ਜਾਵਾਂ ਜਿਸ ਕਾਫਲੇ ਦੇ ਮੁਅੱਲਮ ਆਮਿਨਾ ਦੇ ਲਾਲ ਹੋਣਗੇ, ਜਿਸ ਕਾਫਲੇ ਦੇ ਇਮਾਮ ਆਮਿਨਾ ਦੇ ਲਾਲ ਹੋਣਗੇ, ਕੈਸਾ ਮੰਜ਼ਰ ਹੋਏਗਾ। ਨਬੀ ਤੇ ਨਬੀ ਦੇ ਸਿਹਾਬਾ ਨੇ ਰਾਮ ਬੰਨੇ ਨੇ ਤੇ ਜ਼ਬਾਨ ਤੋਂ ਤਰਾਨਾ ਲੱਭਈ, ਅੱਲਾਹੁਮ ਲੱਭਈਕ ਲੱਭਈਕ ਲਾ ਸ਼ਰੀਕ ਲਕ ਲੱਭਈਕ। ਆਕਾ ਤਸ਼ਰੀਫ ਲਿਆ ਰਹੇ ਨੇ, ਮੱਕਾ ਪਾਕ ਚ ਪਹੁੰਚੇ, ਹਰਮ ਪਾਕ ਚ ਪਹੁੰਚੇ ਤੇ ਮੇਰੇ ਆਕਾ ਅਲੈਹਿਸ ਸਲਾਮ ਉਹਨੂੰ ਵੱਲ ਦੱਸਦੇ ਨੇ, ਇਹ ਹਜਰੇ ਅਸਵਦ ਦੀ ਨੁੱਕਰ ਏ, ਇੱਥੋਂ ਤਵਾਫ ਸ਼ੁਰੂ ਕਰਨਾ, ਸੱਤ ਫੇਰੇ ਲਾਣੇ ਨੇ। ਕਿੰਨੇ? ਸੱਤ ਚੱਕਰ ਲਗਾਣੇ ਨੇ। ਸੱਤ ਚੱਕਰ ਲਗਾ ਕੇ ਫਿਰ ਤੁਸਾਂ ਜਾ ਕੇ ਮਕਾਮੇ ਇਬਰਾਹੀਮ ਲਾਗੇ ਦੋ ਨਫਲ ਅਦਾ ਕਰਨੇ ਨੇ। ਦੋ ਨਫਲ ਪੜ ਕੇ ਜ਼ਮਜ਼ਮ ਦਾ ਪਾਣੀ ਪੀਣਾ, ਜ਼ਮਜ਼ਮ ਪੀ ਕੇ ਫਿਰ ਸਫਾ ਤੇ ਮਰਵਾ ਦੇ ਸੱਤ ਚੱਕਰ ਲਗਾਣੇ ਨੇ। ਇਹ ਸੱਤ ਚੱਕਰ ਲਾ ਕੇ ਫਿਰ ਤੁਸਾਂ ਜਾ ਕੇ ਹਜਾਮਤ ਕਰਾਣੀ ਹੈ। ਹਜਾਮਤ ਕਰਾ ਕੇ ਹਰਾਮ ਖੋਲ ਕੇ ਗੁਸਲ ਕਰ, ਤੁਹਾਡਾ ਉਮਰਾ ਮੁਕੰਮਲ ਹੋ ਗਿਆ। ਹੁਣ 8 ਜ਼ੁਲਹਜ ਨੂੰ ਤੁਸਾਂ ਮੱਕਿਓਂ ਮੀਨਾ ਚਲੇ ਜਾਣਾ, ਮੀਨਾ ਚੋਂ ਫਿਰ ਤੁਸਾਂ ਪਿਆਰੇ ਪੈਗੰਬਰ ਦੇ ਫਰਮਾਨ ਦੇ ਮੁਤਾਬਕ, ਹਜ਼ੂਰ ਅਲੈਹਿਸ ਸਲਾਮ ਦਾ ਫਰਮਾਨ ਏ ਗਿਰਾਮੀ, ਮੀਨਾ ਦੇ ਵਿੱਚੋਂ ਕਿੱਥੇ ਜਾਣਾ ਪਤਾ ਜੀ? ਉਹ ਕੋ ਹੱਜ ਕਰਕੇ ਆਇਆ ਕਿ ਕੋਈ ਨਾ? ਪੂਰੇ ਪਿੰਡ ਚੋਂ ਕੋਈ ਨਹੀਂ ਗਿਆ। ਮੀਨਾ ਚੋਂ ਸਿੱਧਾ ਅਰਫਾਤ ਜਾਣਾ। ਹੁਣ ਕਾਨੂੰਨ ਨੇ ਨਾ ਇਸਲਾਮ ਦੇ ਦਸਤੂਰ, ਮੀਨਾ ਚੋਂ ਸਿੱਧਾ ਅਰਫਾਤ ਜਾਣਾ। ਅੱਛਾ, ਇੱਕ ਬੰਦਾ ਸਾਰੇ ਕੰਮ ਕਰਦਾ, ਤਵਾਫ ਵੀ ਕਰਦਾ, ਨਫਲ ਵੀ ਪੜ੍ਹਦਾ, ਜ਼ਮਜ਼ਮ ਵੀ ਪੀਂਦਾ, ਇਹਰਾਮ ਵੀ ਬੰਨਦਾ, ਸਾਰਾ ਕੁਝ ਕਰਦਾ, ਜੇ ਮੈਦਾਨੇ ਅਰਫਾਤ ਵਿੱਚ ਨਹੀਂ ਗਿਆ ਤੇ ਉਹਦਾ ਹੱਜ ਹੋਇਆ? ਅਰਫਾ ਦੀ ਹਾਜ਼ਰੀ ਦਾ ਨਾਮ ਅਸਲ 'ਚ ਹੱਜ। ਅਸੀਂ ਬੜੇ ਪੈਸੇ ਖਰਚ ਕਰਨੇ, 4-5 ਲੱਖ ਰੁਪਇਆ ਹੁਣ ਤੇ ਹੱਜ ਹੁੰਦਾ, ਇੰਨੇ ਪੈਸਿਆਂ 'ਚ ਖਰਚ ਕਰਨੇ ਆ, ਬਰਾਦਰੀ ਨੂੰ ਵੀ ਬੁਲਾਉਂਦੇ ਆ, ਰਿਸ਼ਤੇਦਾਰਾਂ ਨੂੰ ਬੁਲਾਉਂਦੇ ਆ, ਸਾਰਾ ਕੁਝ ਕਰਨੇ ਆ, ਪਰ ਜਿਹੜੇ ਕੰਮ ਚੱਲੇ ਆ ਉਹਦੇ ਵਾਸਤੇ ਟਾਈਮ ਹੀ ਨਹੀਂ ਕੱਢਦੇ। ਉਹ ਰੱਬ ਦਾ ਵਾਸਤਾ ਜੇ ਕਿਸੇ ਕੋਲੋਂ ਪੁੱਛਿਆ ਕਰੋ ਕਿ ਜਨਾਬ ਮੈਂ ਜਾ ਰਿਹਾ ਵਾਂ, ਮੈਂ ਤਵਾਫ ਕਿਵੇਂ ਕਰਨਾ, ਮੈਂ ਹਰਾਮ ਕਿਵੇਂ ਬੰਨਣਾ, ਮੈਂ ਜ਼ਮਜ਼ਮ ਕਿਵੇਂ ਪੀਣਾ, ਮੈਂ ਹੱਜ ਕਿਵੇਂ ਕਰਨਾ, ਕਿਸੇ ਕੋਲੋਂ ਪੁੱਛਣ ਦੀ ਕੋਸ਼ਿਸ਼ ਕਰਿਆ ਕਰੋ। ਸਾਨੂੰ ਮਸਾਇਲ ਦਾ ਪਤਾ ਨਹੀਂ ਹੁੰਦਾ। ਇੱਕ ਦੋਸਤ ਨੇ ਬੜੀ ਅਜੀਬ ਗੱਲ ਸੁਣਾਈ, ਕਹਿਣ ਲੱਗਾ ਅਰਫਾਤ ਵਿੱਚ ਸਾਰੇ ਹਾਜੀ ਚਲੇ ਗਏ, ਉਹਨਾਂ ਦੇ ਨਾਲ ਦਾ ਇੱਕ ਬਜ਼ੁਰਗ ਸੀ ਵਡੇਰੇ ਬਾਬਾ ਜੀ, ਉਹ ਜਿਉਂ ਉਹਨਾਂ ਨੂੰ ਲੱਭਣ ਲੱਗੇ, ਜਿਉਂ ਲੱਭਣ ਲੱਗੇ। ਹੁਣ ਸਾਰੇ ਹਾਜੀ ਚੁੱਕੇ ਮੀਨਾ 'ਚ ਅਰਫਾਤ 'ਚ ਚਲੇ ਜਾਂਦੇ ਨੇ ਤੇ ਬੈਤੁੱਲਾ 'ਚ ਰਸ਼ ਬਿਲਕੁਲ ਖਤਮ ਹੋ ਜਾਂਦਾ। ਅਸਲ ਰਸ਼ ਤੇ ਹਾਜੀਆਂ ਦਾ ਹੀ ਹੁੰਦਾ, ਬੈਤੁੱਲਾ ਦੇ ਸੱਜੇ ਖੱਬੇ ਰਸ਼ ਬਿਲਕੁਲ ਖਤਮ ਹੋ ਜਾਂਦਾ।
वडेरे बाबा जी ज्यो लभन लगे ना मीना च लभे ना अरफात च लभे ते परेशान हो गए, पता नहीं होया की है किधर चले गए ने। खैर वापस जदों आए ना ते मक्यों बाबे उरी लभ गए, उन्हें बाबा जी तुसी किथे सो, मैं पुत्र समझा भी बैतुल्ला को वाहवा वेल हो ये ते मैं राज राज के बोसे ते ले लम। उन उस बेचारे नु ए पता ही नहीं हज आंदे किनों ने, हज माना ही अरफा दी हाजरी है, भावे मैदान अरफात दे विचो एक वारा विचो लंघ जाए फेरा ला लै चक्कर ला लै फिर भी अल्लाह हाजरी कबूल फरमा लेगा। ते जेड़ा बंदा अरफात विच हाजर नहीं होया ओदा हज मुकम्मल ओदा हज नहीं, बाकी जिन्ने अरकान ने ओ कोई कबूल नहीं। इस वास्ते प्यारे पैगंबर अली सलाम ने फरमाया मीना जाना मीना चो अरफात जाना, अरफात विच सारा दिन अल्लाह दियां तारीफां करनिया ने, जोर असर दी नमाज उथे इकट्ठी करनी है, अल्लाह दियां तारीफां करनिया ने, ओदे हमदो सना बयान करनी है, ओदे कोलो गुनाहां दियां मुआफियां मंग सामने तरले ते मिन्नत करनिया ने। ते जदों शाम दी अजान हो जाना ते फिर उथे नमाज नहीं शाम दी पढ़नी, मैदान अरफात विच मगरब दी नमाज नहीं पढ़नी, अजान होवे इथों निकल जाना ते अगे मुजदलफा चले जाना, मुजदलफा जाके मगरब ते इशा दियां नमाजां कठिया करनिया ने। हुण इबादत करना नफलो नवाफल पढ़ना बड़ा सवाब है, लेकिन मेरे पाक पैगंबर अली सलाम ने फरमाया मुजदलफा विच जाके शाम इशा दियां नमाजां पढ़निया ने ते सो जाना, उत्थे इबादत नहीं करनी, अगले दिन उत्थों निकलना फिर वापस मीना वल जाना ते फिर शैताना नूं कैंकरां मारनिया ने। मेरे आका अली सलाम अपने सहाबा दी तरबियत फरमा रहे ने, आप फरमांदे ने सहाबियो अज मेरे कोलो चंगी तरह मसले पूछ लो, शायद दोबारा मैं तुहाडे नाल हज करन वास्ते ना आ सका। यानी कदम कदम ते मेरे आका अलैहि सलातो वस्सलाम हज दा तरीका समझा रहे ने, हज दा अंदाज समझा रहे ने। और जेड़ा हाजी हज वास्ते गया ना, अल्लाह दे कुरान ने आख्या फला राफसा वला फुसूका वला जिदाला फिल हज, हज विच किसे नाल लड़ना। इन्ना रश हुंदा ते इन्नी गर्मी हुंदी है ते शैताना नूं जदों कैंकर मारने ने धक्के नाल ही लड़न नूं जी करदा, माड़ा जा किसे दा मोढ़ा लग गया ते पै उहदे गल जांदा है। पर फरमाया हालात जैसे भी होण हज विच किसे नाल लड़ना नहीं। अगर अरकाने हज नूं पूरी तरह अदा कर लेगा अल्लाह तौफीक अता फरमा दे, हज दे अरकान मुकम्मल कर ले किताब सुन्नत दे मुताबिक, ते सोनिया लभेगा की। मेरे आका अलैहि सलाम फरमांदे ने कि अल्लाह इस हाजी दे गुनाहां नूं इंज मुआफ फरमा देंगे, अल्लाह इनू गुनाहां तो इंज पाक कर देंगे जिवें अज मां दे पेट विचों पैदा होया। इन्ना अजर इन्ना सवाब अल्लाह जुल जलाल हाजी नूं अता फरमांदे ने, लेकिन कदों जदों अरकाने हज नूं पूरी तरह अदा करे और अल्लाह रसूल दे अहकामात दे मुताबिक अपना हज जेड़ा उन्हों मुकम्मल करे तो फिर अल्लाह जुल जलाल इस बात ते कादिर ने कि उहदे तमाम गुनाहां ते मुआफी दे कलम फेर देन। अल्लाह कोलो दुआ है अल्लाह सानू सारिआं नूं किताब सुन्नत दे मुताबिक जिंदगी बसर करन दी तौफीक। हाफिज साहब फरमा रहे इत्थे एक नौजवान की ना उहदा हां अच्छा हाफिज साहब दा भतीजा, वह बड़ा स्पैशल मैनू जाके मिल के ना आंदा सी पिया कई साल पहला तुसा इत्थे लागे को पिंड है उत्थे शेर पढ़े सन, ते उदों दी मैं बस प्रोग्राम बनाया सी वी जदों तुसा साडे पिंड आउणा ये शेर जरूर पढ़ना, बड़ा पुराना उन्हें याद रखे। तो चलो फरमायशी प्रोग्राम तो वैसे है नहीं, लेकिन चलो मौलाना उल्फत देना कुछ अशार ने फरमाते ने
ਕਿਤੇ ਚਿਹਰੇ ਚੋ ਚੋ ਕਰਦੇ ਨੇ, ਕਿਤੇ ਚਿਹਰੇ ਚੋ ਚੋ ਕਰਦੇ ਨੇ, ਕਿਤੇ ਰੰਗੀ ਰਹਿੰਦੇ ਉੱਡੇ ਨੇ, ਕਈ ਵਿੱਚ ਬੁਢਾਪੇ ਜਵਾਨ ਦਿਸਣ, ਕਈ ਵਿੱਚ ਜਵਾਨੀ ਬੁੱਢੇ ਨੇ, ਕਈ ਵਿੱਚ ਬੁਢਾਪੇ ਜਵਾਨ ਦਿਸਣ, ਕਈ ਵਿੱਚ ਜਵਾਨੀ ਬੁੱਢੇ ਨੇ, ਕਿਤੇ ਟਾਂਗੇ ਜੋਗੇ ਪੈਸੇ ਨਹੀਂ, ਕਈ ਚੜ ਜਹਾਜ਼ੀ ਉੱਡੇ ਨੇ, ਕਈ ਹੁਕਮ ਚਲਾਉਂਦੇ ਫਿਰਦੇ ਨੇ, ਕਈ ਖਾਂਦੇ ਫਿਰਦੇ ਠੁੱਡੇ ਨੇ, ਕਿਤੇ ਅਗਲੇ ਡੰਗ ਲਈ ਜੁੜਦੀ ਨਹੀਂ, ਕਈ ਦਿੰਦੇ ਫਿਰਦੇ ਛੱਟੇ ਨੇ, ਹੈ ਇੱਕੋ ਹੀ ਵੱਲ ਅੰਗੂਰਾਂ ਦੀ, ਕੁਝ ਮਿੱਠੇ ਨੇ ਕੁਝ ਖੱਟੇ ਨੇ, ਤੁਹਾਡੇ ਮੂੰਹ ਤੇ ਹੁਣੇ ਹੀ ਖੱਟੇ ਹੋ ਗਏ ਨੇ, ਉਹ ਸੁਭਾਣਾ ਤੇ ਆਖੋ। ਹੱਥ ਲਾਇਆ ਮੈਲੇ ਹੁੰਦੇ ਕਈ, ਕਈ ਤਵੇ ਤੋਂ ਹੁੰਦੇ ਕਾਲੇ ਨੇ, ਹੱਥ ਲਾਇਆ ਮੈਲੇ ਹੁੰਦੇ ਕਈ, ਕਈ ਤਵੇ ਤੋਂ ਹੁੰਦੇ ਕਾਲੇ ਨੇ, ਕਈ ਮਾਰੇ ਹੋਏ ਨਸੀਬਾਂ ਦੇ, ਕਈ ਬਹੁਤੇ ਕਰਮਾਂ ਵਾਲੇ ਨੇ, ਕਿਤੇ ਲੱਸੀ ਪੀਣ ਨੂੰ ਮਿਲਦੀ ਨਹੀਂ, ਕਈਆਂ ਕੁੱਤੇ ਦੁੱਧੀ ਪਾਲੇ ਨੇ, ਕਿਤੇ ਸੋਨਾ ਸੋਨਾ ਹੀ ਸੋਨਾ ਏ, ਕਿਤੇ ਕੰਨਾ ਵੇਚਣ ਵਾਲੇ ਨੇ, ਕਈਆਂ ਨਵੇਂ ਲੈ ਗੱਲ ਪਾਲੇ ਨੇ, ਕਈਆਂ ਲਾ ਪੁਰਾਣੇ ਸੁੱਟੇ ਨੇ, ਹੈ ਇੱਕੋ ਹੀ ਵੱਲ ਅੰਗੂਰਾਂ ਦੀ, ਕੁਝ ਮਿੱਠੇ ਨੇ ਕੁਝ ਖੱਟੇ ਨੇ। ਤੇ ਗੱਲ ਬੜੀ ਪਿਆਰੀ ਕਰਦੇ ਨੇ, ਦੋ ਭਰਾ ਨੇ ਮਾਂ ਪਿਓ ਚਾਏ, ਇੱਕ ਮੁਸ਼ਰਕ ਇੱਕ ਮਵਾਹਿਦ ਹੈ, ਦੋ ਭਰਾ ਨੇ ਮਾਂ ਪਿਓ ਚਾਏ, ਇੱਕ ਮੁਸ਼ਰਕ ਇੱਕ ਮਵਾਹਿਦ ਹੈ, ਇੱਕ ਮੰਨਦਾ ਕਈ ਖੁਦਾਵਾਂ ਨੂੰ, ਇੱਕ ਕਹਿੰਦਾ ਏ ਅੱਲਾ ਵਾਹਿਦ ਹੈ, ਇੱਕ ਸੁਨਤਾ ਲਈ ਮਰ ਜਾਂਦੇ ਨੇ, ਇੱਕ ਬਿਦਤਾ ਉਤੋਂ ਕੱਟੇ ਨੇ, ਹੈ ਇੱਕੋ ਹੀ ਵੱਲ ਅੰਗੂਰਾਂ ਦੀ, ਕੁਝ ਮਿੱਠੇ ਨੇ ਕੁਝ ਖੱਟੇ ਨੇ। ਅੱਲਾ ਬਿਮਾਰਾਂ ਵਾਸਤੇ ਬਈ ਸਿਹਤ ਦੀ ਦੁਆ ਫਰਮਾਉਣਾ, ਅੱਲਾ ਤਮਾਮ ਬਿਮਾਰਾਂ ਨੂੰ ਸਿਹਤ ਕਾਮਿਲਾ ਆਜਲਾ ਨਸੀਬ ਫਰਮਾਏ। ਸਾਡੇ ਨੌਜਵਾਨ ਭਾਈ ਮੁਹੰਮਦ ਅਸ਼ਰਫ ਸਾਹਿਬ ਮਦੀਨਾ ਯੂਨੀਵਰਸਿਟੀ ਵਾਸਤੇ ਦਾਖਲੇ ਦੇ ਖਾਹਿਸ਼ਮੰਦ ਨੇ, ਅੱਲਾ ਇਹਨਾਂ ਦਾ ਦਾਖਲਾ ਜਲਦੀ ਫਰਮਾ ਦੇ। ਕਿਉਂ ਹੋ ਗਿਆ? ਹੋ ਜਾਏਗਾ ਇਨਸ਼ਾਅੱਲਾ। ਦੁਆ ਫਰਮਾ ਦਿਓ, ਅੱਲਾ ਆਪਣੀ ਰਹਿਮਤ ਨਾਲ ਮਨਜ਼ੂਰ ਫਰਮਾ ਲੈ। بسم الله الرحمن الرحيم الحمد لله رب العالمين والعاقبة للمتقين والصلاة والسلام على رسوله الكريم اللهم صل على محمد وعلى آل محمد وبارك وسلم وصلي عليه اذهب الباس رب الناس واشف انت شافي لا شفاء الا شفاءك شفاء لا يغادر سقما اللہ ساڈے تمام بیمار ਸ਼ਿਫਾਏ ਕਾਮਿਲਾ ਨਸੀਬ ਫਰਮਾ, ਤੰਗ ਦਸਤਾਂ ਦੀਆਂ ਤੰਗ ਦਸਤੀਆਂ ਦੂਰ ਫਰਮਾ, ਸ਼ਾਹਾਬੇ ਔਲਾਦਾਂ ਨੂੰ ਨੇਕ ਸਾਲੇ ਔਲਾਦਾਂ ਤਾ ਫਰਮਾ, ਅੱਲਾ ਸਾਨੂੰ ਤੇ ਸਾਡੀਆਂ ਔਲਾਦਾਂ ਨੂੰ ਆਪਣੇ ਦੀਨ ਦੇ ਖਾਦਮ ਬਣਾ। ਇਹ ਮੇਰੇ ਅੱਲਾ ਸਾਨੂੰ ਸਾਰਿਆਂ ਨੂੰ ਆਪਣੇ ਘਰ ਦੀ ਜਲਦ ਹਾਜ਼ਰੀ ਨਸੀਬ ਫਰਮਾ। ਅੱਲਾ ਜੋ ਸਾਡੇ ਭਾਈ ਤੇਰੇ ਘਰ ਦੀ ਜ਼ਿਆਰਤ
ਇਮਾਰਤ ਵਾਸਤੇ ਆ ਰਹੇ ਨੇ ਮੌਲਾ ਉਹਨਾਂ ਵਾਸਤੇ ਆਸਾਨੀਆਂ ਪੈਦਾ ਫਰਮਾ ਅੱਲਾ ਖੈਰ ਨਾਲ ਲਿਜਾ ਕੇ ਖੈਰ ਨਾਲ ਵਾਪਸ ਲਿਆ ਯਾ ਰੱਬੁਲ ਆਲਮੀਨ ਇਸਲਾਮ ਤੇ ਅਹਿਲੇ ਇਸਲਾਮ ਨੂੰ ਅਜ਼ਮਤ ਰਫਤਾ ਨਸੀਬ ਫਰਮਾ ਕਿਤਾਬ ਉਹ ਸੁਨਤ ਦਾ ਬੋਲ ਬਾਲਾ ਫਰਮਾ ਅੱਲਾ ਸਾਡੇ ਚੋਂ ਜਿਨ੍ਹਾਂ ਦੇ ਵਾਲਿਦੈਨ ਪੈਣਾ ਪਾਈ ਅਜ਼ੀਜ਼ ਉਹ ਅਕਾਰਬ ਫੌਤ ਹੋ ਗਏ ਨੇ ਉਹਨਾਂ ਦੀ ਮਗਫਿਰਤ ਫਰਮਾ ਗੁਨਾਹਗਾਰ ਸੰਤ ਗੁਨਾਹ ਮਾਫ ਫਰਮਾ ਨੇਕ ਸੰਤ ਉਹਨਾਂ ਦੇ ਦਰਜਾਤ ਨੂੰ ਬੁਲੰਦ ਫਰਮਾ ਇਹ ਮੇਰੇ ਸ਼ਾਹ ਸਾਡਾ ਸਭ ਦਾ ਆਣਾ ਬੈਠਣਾ ਕਬੂਲ ਫਰਮਾ ਕੇ ਨਿਜਾਤ ਦਾ ਜ਼ਰੀਆ ਬਣਾ ਆਪਣੇ ਇਸ ਘਰ ਨੂੰ ਰਹਿੰਦੀ ਦੁਨੀਆਂ ਤੱਕ ਆਬਾਦ ਫਰਮਾ ਅੱਲਾ ਜੋ ਇਹਨੂੰ ਆਬਾਦ ਰੱਖਦੇ ਨੇ ਤੋ ਉਹਨਾਂ ਦੇ ਘਰਾਂ ਨੂੰ ਆਬਾਦ ਫਰਮਾ ਰੱਬੇ ਗੋ ਫਿਰ ਵਰਹਮ ਵਾਂਤਾ ਖੈਰ ਰਾਹਿਮੀਨ ਸੱਲੱਲਾਹੁ ਤਾਲਾ ਅਲਾ ਖੈਰ ਖਲਕਿਹੀ ਮੁਹੰਮਦਿਨ ਵਾਲਿਹੀ ਵਸਾਹਬਿਹੀ ਅਜਮਾਈਨ।